रेत की तपे पर ठीक हुए सी तेरे, फिर भी रह गया तू। मैं लगता ताई कोई मास्टर दुश्मनी करता मेरे ना। आहो तेरी मरबे दी बात जो सांझी मास्टर नाल ते कोई और तू ते खसमा सारे विषय जो फेल है सारे ने रल के कट देने दुश्मनी। मैंने तो दो साल हो गए तुहानू कहंदे ने मैनू चंडीगढ़ भेज दो, मैनू चंडीगढ़ भेज दो। जे पहले दर्जे च ना पास होया तां के फिर लंडन ना भेज दिया तैनू। कल चरमाल देख किवें लाया जिवें डीसी लग्या होवे। चलो छड्डो भाई आपां इहनू पढ़ाउणा ही नहीं, आउंदे साल नू इहदा ब्याह कर देंगे। ना हरदेव कर लैन दे इहनू पढ़ाई पूरी, ब्याह होर दो साल ठहर के सही। कोई ना पुत असी भेज देंगे तेनू चंडीगढ़, है चल आ जा। ये तो आया गया भी नहीं देखते दे। चल तू टीवी ला ले चुबारे चा जा। ला दे नू कार्टून, उत्ते बोतल पई होई है मेरी, जे चो पी के कुछ पानी पाया ना हिसाब ना नहीं। तुसी इत्थे खड़े क्यों जा, कुड़मा नू पुछ लो चाह पानी। ओ छंदे फड़ पकौड़े। देवरा आप तो चले हैं तू चंडीगढ़, हुण मेरी भैन दा की बनूंगा। तू फिक्र ना कर भरजाई, चंडीगढ़ तो मैं बड़ा है बस कुड़ियां चेक करन चलिया। ब्याह तो मैं इसे नाल कराऊंगा, बहुत समाइलां दिंदी तुहाडे ब्याह च। नाल थुने भैणां कट्ठे रल मिल के काम करी चलियो, नाल जे मैं कोई कब्बी जी लिया के पसाती ना फिर इत्थे होना तूंक पत्ती तूंक पत्ती। चाह नहीं तुसी बाहर दिओ, मैं पैन तो ले लैनी आ। चक ले अमन, इन्ने प्यार नाल तां पुछदा। ਸੱਤ ਸੌ ਦਾ ਸੂਟ ਤੇਰਾ, ਛੱਬੀ ਸੌ ਦੇ ਗਹਿਣੇ, ਢਾਈ ਸੌ ਦੀ ਜੁੱਤੀ ਤੇਰੀ ਭਾਬੀ ਦੀ ਏ ਭੈਣੇ। ਉਹ ਭਾਬੀ ਨੇ ਪੁੱਛੀ ਰਿਸੈਪਸ਼ਨ ਤੇ ਸੂਟ ਕਿਹੜਾ ਪਾਉਣਾ। ਤੈਨੂੰ ਚਾਹੀਦਾ ਹੈ ਕੀ ਨਖਰਾ, ਸੈਂਟ ਲੱਲਿਆ ਨੂੰ ਤੈਨੂੰ ਕੀ ਨਖਰਾ, ਆ ਕੇ ਤੇਰੀ ਸਿਰ ਰੱਖ ਸੌਣ ਨੂੰ।
ਤੈਨੂੰ ਸੱਚੀ ਲੱਗਦਾ ਮੈਂ ਪੜ੍ਹਿਆ ਨਹੀਂ ਹੋਣਾ? ਪੜ, ਬੜਾ ਕਾਲੀ ਵਿੱਚ ਹੈਗਾ, ਲੱਗਦਾ ਇਹ ਬਣੂ ਗਾਡੀ ਸੀ। ਦੇਖ ਫਾਲਤੂ ਦਾ ਮੁੰਡਾ ਮੈਂ ਰੱਖਦੀ ਨੀ, ਉਹ ਤਾਂ ਟੀਟੂ ਭਾਜੀ ਦਾ ਫੋਨ ਆ ਗਿਆ ਸੀ, ਤੁਹਾਡੇ ਆੜ ਤੇ ਨਾ ਉਹਨਾਂ ਦੀ, ਤਾਂ ਕਰਕੇ 100-200 ਘੱਟ ਵੀ ਮਿਲ ਜਾਣ ਕੋਈ ਨੀ। ਆ ਨੋਟ ਬਦਲ, ਨਾਲੇ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਮੇਰੇ ਘਰ ਨਾ ਤਾਂ ਤੇਰੇ ਵਾਲੇ ਯਾਰਲ ਫੰਡਨ ਤੇ ਕੁੜੀ ਤਾਂ ਜਮਾ ਹੀ ਨੀ। ਕਜ਼ਨ ਸਿਸਟਰ ਤਾਂ ਆਈ ਸਕਦੀ ਨਹੀਂ। ਕਜ਼ਨ ਸਿਸਟਰ ਨਾ ਆਇਆ, ਤੂੰ ਮਲੋਟ ਤੋਂ ਹੈ, ਕਜ਼ਨ ਸਿਸਟਰ ਦਾ ਤੈਨੂੰ ਸਭ ਪਤਾ ਹੈ, ਹੈਗੀ ਤੇਰੀ ਕਜ਼ਨ ਸਿਸਟਰ, ਜਾ ਹੋਰ ਘਰ ਲੱਭ ਲਾ। ਨਹੀਂ ਨਹੀਂ ਆਂਟੀ, ਮੈਂ ਤਾਂ ਵੈਸੇ ਕੋਈ ਨਹੀਂ ਜਨਨ ਨਾਲ ਜਾਸਤੇ। ਆਂਟੀ ਜੇ ਸਹੀ ਟਾਈਮ ਤੇ ਨਾ ਵਿਆਹੀ ਹੁੰਦੀ ਨਾ, ਬੁਲਟ ਲੈ ਕੇ ਪਿੱਛੇ ਹੁੰਦਾ। ਭੈਣ ਤੂੰ ਕਹਿਣਾ ਨੀ, ਚੱਲ ਭਾਬੀ ਕਹਿ ਲਈ। ਆ ਆ ਕਮਰਾ, ਦੰਦ ਜੇ ਨਾ ਕੱਢ, ਭਾਬੀ ਜ਼ਰੂਰ ਆ ਪਰ ਇੱਕ ਪੈਸਾ ਗਲਤ ਨੀ, ਆਉਂਦਾ ਜਾਂਦਾ ਗੇਟ ਬੰਦ ਕਰਕੇ ਜਾਈ। ਬਾਣੀ ਕੀ ਹੋਇਆ ਬੱਚੇ, ਦੱਸ ਕੀ ਹੋਇਆ? ਬਾਣੀ ਪੁੱਤਰ ਦੱਸ ਤਾਂ ਸਹੀ। ਗੁੱਡ ਮਾਰਨਿੰਗ। ਮਾਰਨਿੰਗ, ਅਚਾਨਕ ਤੇਰੇ ਮੰਮੀ ਪਾਪਾ ਬਾਹਰ ਗਏ ਨਾ, ਤਾਂ ਮੈਂ ਤੇਰੇ ਲਈ ਬ੍ਰੈਕਫਾਸਟ ਲੈ ਕੇ ਆਈ ਹਾਂ। ਆ ਜਾ ਗਰਮ ਗਰਮ ਆ। ਤੂੰ ਕੀ ਹੋਇਆ? ਕੁਝ ਨਹੀਂ, ਹੋਣਾ ਕੀ ਆ। ਸਰਪ੍ਰਾਈਜ਼ ਚੰਗਾ ਨਹੀਂ ਲੱਗਿਆ? ਨਹੀਂ, ਆਈ ਮੀਨ ਅੱਛਾ ਲੱਗਾ। ਹਾਂ ਦੱਸਿਆ ਨੀ ਤੂੰ। ਬਾਣੀ ਤੂੰ ਆਖਦੀ ਹੁੰਦੀ ਸੀ ਕਿ ਮਾਡਰਨ ਸੋਚ ਰੱਖੋ, ਤੇ ਮੈਂ ਮੰਨ ਲਈ ਤੇਰੀ। ਹੁਣ ਪਤਾ ਲੱਗਿਆ ਕਿ ਮੈਂ ਤੈਨੂੰ ਕਿਉਂ ਸਮਝਾਉਂਦਾ ਹੁੰਦਾ ਸੀ। ਵੇਖ ਬੇਟਾ, ਇਹ ਉਮਰ ਇੰਨੀ ਤਜਰਬੇਕਾਰ ਨਹੀਂ ਹੁੰਦੀ ਕਿ ਆਪਣਾ ਮਾੜਾ ਚੰਗਾ ਸੋਚ ਸਕੇ, ਇਸੇ ਕਰਕੇ ਆਪਣੇ ਬਜ਼ੁਰਗ ਰਿਸ਼ਤੇ ਕਰਦੇ ਹੁੰਦੇ ਸੀ। ਇਹਦੇ 'ਚ ਮੇਰੀ ਕੀ ਗਲਤੀ ਹੈ? ਉਹਨੇ ਚੀਟ ਕੀਤਾ ਨਾ। ਤੁਸੀਂ ਚਲੋ ਥਾਣੇ 'ਚ ਲੰਮਾ ਪਾ ਕੇ ਕੁੱਟੋ ਉਹਨੂੰ। ਹੁਣ ਇਹੋ ਕੰਮ ਰਹਿ ਗਿਆ ਮੈਨੂੰ, ਹੈ? ਠੀਕ ਆ, ਫਿਰ ਮੈਂ ਵੀ ਖਾਣਾ ਨਹੀਂ ਖਾਂਦੀ। ਸਾਰੇ ਕੁੜੀਆਂ ਦੇ ਪਿਓ ਕੁੱਟਦੇ ਆ ਮੁੰਡਿਆਂ ਨੂੰ। ਇਹਦੇ ਵਿੱਚ ਗਲਤੀ ਤੇਰੀ ਹੈ, ਇਹ ਤੇਰੀ ਹੀ ਜ਼ਿੱਦ ਸੀ। ਜੇ ਤੇਰੀ ਮਰਜ਼ੀ ਦੇ ਖਿਲਾਫ ਕੁਝ ਹੋਇਆ ਹੁੰਦਾ ਤਾਂ ਤੈਨੂੰ ਕੁਝ ਵੀ ਆਖਣ ਦੀ ਲੋੜ ਨਹੀਂ ਸੀ ਪੈਣੀ। ਕਿਤਾਬੇ ਤਾਂ ਤੁਮਨੇ ਬਹੁਤ ਸੀ ਪੜ੍ਹੀ ਹੋਗੀ। ਇਹ ਲੋ ਭਾਈ ਫੜਾ, ਉਰੇ ਨਾ ਨਾ ਭਾਈ, ਆਹੋ ਸਵਾਰ ਕੇ ਕੱਢ ਵਾਲ। ਹਾਂਜੀ ਕੀ ਹੋਇਆ? ਕੋਈ ਨੀ, ਵਧੀਆ ਨੀ ਤੁਹਾਡੀ ਪੜ੍ਹਾਈ?
ਆਵਾਜ਼ ਮੜਾ ਹੋਰ ਪਾਈ ਹੈਲੋ ਮੜਾ ਪਾਣੀ ਪਾਈ ਉਹ ਤੂੰ ਖਲੋ ਜਾ ਉਹ ਤੂੰ ਬਾਈ ਆਪਣਾ ਟੈਡ ਨਾ ਪਾੜ ਲਈ ਉਹ ਮੇਰੇ ਕੋਲ ਇੱਥੇ ਚੱਤੋ ਪੈ ਰੌਣਕਾਂ ਲੱਗੇ ਰਹਿੰਦੀਆਂ ਉਹ ਤੂੰ ਇੱਕ ਕੰਮ ਹੀ ਕਿਉਂ ਨਹੀਂ ਕਰਦਾ ਤੂੰ ਇੱਥੇ ਪਲੇਟਾਂ ਧੋਣ ਦੇ ਲੱਗ ਜਾ ਉਹ ਤੈਨੂੰ ਮੈਂ 450 ਰੁਪਇਆ ਦਊਂਗਾ ਮਹੀਨਾ ਦੱਸਾਂ ਤੈਨੂੰ ਮੈਂ ਉਹ ਬਾਈ ਗੁੱਸਾ ਕਿਉਂ ਕਰਦਾ 650 ਲੈ ਲੈ ਕੁੜੀਆਂ ਦਾ ਮੈਨੂੰ ਬਹੁਤਾ ਹਿਸਾਬ ਜਾ ਨਹੀਂ ਤੇਰੇ ਕੋਲ ਫੰਟ ਲੱਗ ਮੈਂ ਬਿੰਦ ਲਾਉਣਾ ਸਮਝ ਆ ਗਈ ਮੈਂ ਭਾਰ ਨਹੀਂ ਝਾਉਦੀਆਂ ਤਾਂ ਸ਼ਾਹੂਕਾਰ ਹੈਲੋ ਪਾਪਾ ਬੋਲਟ ਬਾਈ ਬੋਲਟ 76 76 ਪਤਾ ਸੀ ਹੋਣਾ ਹੀ ਹੋਗਾ ਯਾਰ ਜਵਾਕ ਜੇ ਡਰਦੇ ਅੰਦਰ ਤੋਂ ਇਹਨੇ ਬਾਲ ਬੂਲ ਦੇ ਦਿਆ ਕਰ ਤੂੰ ਆਪਣੀ ਦੁਕਾਨ ਪਾਉਣੀ ਬੋਲਾਂ ਨੂੰ ਨਾਲੇ ਜੇ ਕੱਲ੍ਹ ਨੂੰ ਇਹਨਾਂ 'ਚ ਕੋਈ ਯੁਵਰਾਜ ਜਾਂ ਕੋਹਲੀ ਬਣ ਗਿਆ ਨਾ ਤੇਰਾ ਘਰ ਟੀਵੀ 'ਤੇ ਆਊਗਾ ਮੇਰੇ ਤੋਂ ਨਹੀਂ ਮੰਮੀ ਤੋਂ ਡਰਦੇ ਹਾਂ ਸਹੀ ਹੈ ਤੂੰ ਕੋਈ ਡਰਨ ਵਾਲੀ ਚੀਜ਼ ਥੋੜ੍ਹੀ ਹੈ ਅੱਜ ਤੂੰ ਅੱਖਾਂ ਨਾਲ ਗੱਲ ਕਰ ਰਿਹਾ ਨਾ ਸਭ ਸਮਝ ਰਹੀ ਹਾਂ ਮੈਂ ਤਾਰੀਫ ਹੀ ਕੀਤੀ ਹੈ ਮੈਂ ਕਿਹੜਾ ਗਾਲ ਕੱਢੀ ਹੈ ਲੋੜ ਨਹੀਂ ਉਧਰ ਬਣਾ ਦਾਂਗੇ ਮੇਰੀ ਛੱਤ ਤੇ ਬੂਟੀਆਂ ਫੋੜ ਬਣਾ ਦਿਓ ਫੋੜ ਨਹੀਂ ਫੋੜ ਨਹੀਂ ਉਹ ਬਣਾ ਦਿਓ ਜੌਂਡੀਰ ਬਣਾ ਦਿਓ ਹਰੇ ਰੰਗ ਦਾ ਸ਼ਾਹੀ ਲਿਆ ਦੂੰਗਾ ਮੈਂ ਹਾਦੀ ਹੋਇਆ ਤਾਂ ਮੈਂ ਵੀ ਬਣਾ ਲੈਣਾ ਜੀ ਤੂੰ ਆਪ ਹੀ ਦੀਵਾ ਜਿੰਨਾ ਹੀ ਹੋਰ ਤੂੰ ਬਗੀਚੀ ਜੀ ਤਲਾਇਆ ਨਾ ਜੇ ਕਿਤੇ ਖੇਤਾਂ ਖੂਤਾਂ ਜਾ ਕੇ ਮਾੜਾ ਮੋਟਾ ਲਾਵੇ 35-40 ਕੁਇੰਟਲ ਦੀ ਜੀਰੀ ਨਿਕਲੇ ਤੇਰੀ ਆਂਟੀ ਉਹ ਜਵਾਕ ਨੇ ਜੀ ਰੱਬ ਦਾ ਰੂਪ ਹੁੰਦੇ ਨੇ ਤੁਸੀਂ ਨਾਲ ਵਾਲੀ ਵਰਗੇ ਥੋੜ੍ਹੀ ਹੋ ਜਮਾਂ ਪਾਗਲ ਦੇ ਨਾਨੀ ਹੈ ਤੁਸੀਂ ਤਾਂ ਬੋਲਦੇ ਦਿਆ ਕਰੋ ਕੱਲ੍ਹ ਨੂੰ ਜਿਹਨਾਂ 'ਚ ਕੋਈ ਯੁਵਰਾਜ ਵਿਰਾਟ ਕੋਹਲੀ ਬਣ ਗਿਆ ਤੁਹਾਡਾ ਘਰ ਪੁੱਤ ਜਾਣ ਬੁੱਝ ਕੇ ਖੇਡਦੇ ਆ ਇਹਨਾਂ ਤਾਂ ਗਰਾਊਂਡ 'ਚ ਨਹੀਂ ਖੇਡਿਆ ਜਾਂਦਾ ਗਾ ਅੱਛਾ ਜੀ ਫਿਰ ਆਂਟੀ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਮੈਂ ਵੀ ਬਾਹਰ ਵੇਖਿਆ ਜੀ ਮੁੰਡੇ ਐਵੇਂ ਬੁੱਲਟ ਲੈ ਕੇ ਪੈਟਰੋਲ ਫੂਕਦੇ ਫਿਰਦੇ ਮੈਨੂੰ ਵੀ ਪਾਪਾ ਦਾ ਅੱਜ ਫੋਨ ਆਇਆ ਸੀ ਕਹਿੰਦੇ ਬੁੱਲਟ ਲੈ ਲਾ ਮੈਂ ਕਿਹਾ ਮੈਂ ਇੱਥੇ ਪੜ੍ਹਨਾ ਹੈ ਕਿ ਬੁੱਲਟ ਚਲਾਉਣਾ ਆ ਨਾਲੇ ਮੈਂ ਤਾਂ ਜੀ ਹਮੇਸ਼ਾ ਕਿਤਾਬ ਹੱਥ 'ਚ ਰੱਖਦਾ ਚਾਹ ਪੀਂਦੇ ਪੀਂਦੇ ਜਿਹੜੇ ਦੋ ਅੱਖਰ ਪੜ੍ਹੇ ਹਨ ਕੰਮ ਦੇ ਕਿ ਨਹੀਂ ਆਂਟੀ ਕੰਪਿਊਟਰ ਆਉਂਦਾ ਤੁਹਾਨੂੰ ਕੰਪਿਊਟਰ ਆਂਟੀ ਜੰਤਰੀ ਹੈਗੀ ਤੁਹਾਡੇ ਕੋਲ ਜੰਤਰੀ ਰਾਸ਼ੀ ਵਾਲੀ ਨਿਕਲ ਜਾ ਕਿਉਂ ਕਹਿ ਰਹੀ ਆ ਨਾ ਤੇਰੇ ਖਿਆਲ ਨਾਲ ਕੀ ਹੁੰਦਾ ਚਾਹ ਤਾਂ ਆਂਟੀ ਦੀ ਅੱਛਾ ਤੂੰ ਤਾਂ ਕਹੇਗਾ ਕਿ ਰੋਟੀ ਵੀ ਇੱਧਰ ਖਾ ਕੇ ਜਾਊਂਗਾ ਆਂਟੀ ਬੁਰਾ ਨਾ ਮੰਨਿਓ ਪਰ ਤੁਹਾਨੂੰ ਸੌਂ ਮੇਰੀ ਤੁਸੀਂ ਨਾ ਆਪਣਾ ਗੇਟ ਬੰਦ ਕਰਕੇ ਰੋਟੀ ਖਾਇਆ ਕਰੋ ਪਤਾ ਕਿੰਨੀ ਸੋਹਣੀ ਖੁਸ਼ਬੂ ਆਉਂਦੀ ਆ ਮੈਂ ਤਾਂ ਜਿੱਦਣ ਦਾ ਢੰਗ ਦੀ ਰੋਟੀ ਨਹੀਂ ਖਾ ਕੇ ਦੇਖੀ ਪਤਾ ਨਹੀਂ ਕੀ ਬਣਾਉਂਦੀ ਆ ਉਹ ਕਦੇ ਤਾਂ ਭਿੰਡੀਆਂ 'ਚ ਪਾਣੀ ਪਾਉਂਦੀ ਆ ਕਦੇ ਤਰੀ ਵਾਲੇ ਬਤਾਊ ਬਣਾ ਦਿੰਦੀ ਆ ਕੋਈ ਨਾ ਪੁੱਤ ਅੱਜ ਤੂੰ ਇੱਥੇ ਖਾ ਕੇ ਜਾਈ ਉਹ ਤਾਂ ਛੱਡ ਖੇੜਾ ਉਹ ਤਾਂ ਸ਼ਦੈਣ ਆ ਕੀ ਕਰਦਾ ਸੀ ਕੁਛ ਨਹੀਂ ਆ ਸੁੱਤਾ ਪਿਆ ਸੀ ਕਿਹਦੇ ਨਾਲ ਤੇਰੀ ਸੌਂ ਕੱਲਾ ਸੌਂ ਖਾ ਤੇਰੀ ਮਾਂ ਦੀ ਮੇਰੇ ਘਰ ਸਿਆਪਾ ਪਾ ਕੇ ਤੂੰ ਆਰਾਮ ਨਾਲ ਸੁੱਤਾ ਪਿਆ ਪਾਣੀ ਮੇਰੀ ਗੱਲ ਤਾਂ ਸੁਣ ਚੁੱਪ ਕਰ ਤੇ ਮੇਰੀ ਗੱਲ ਸੁਣ 3 ਸਾਲ ਕੁੱਤਾ ਬਣ ਕੇ ਤੂੰ ਮੇਰੇ ਪਿੱਛੇ ਪਿਆ ਸੀ ਤੇਰੇ ਪਿਓ ਨੇ ਕਿਹਾ ਸੀ ਤੇਰੇ ਕਰਕੇ ਮੈਂ ਆਫ ਤੇ ਕਰਦਿਆਂ ਨਾਲ ਲੜੀ ਸਮਝਦਾ ਕੀ ਹੈ ਤੂੰ ਕੁੜੀਆਂ ਨੂੰ ਤੈਨੂੰ ਇੰਨੇ ਆਰਾਮ ਨਾਲ ਨਹੀਂ ਛੱਡਣਾ ਮੈਂ ਤੇ ਹੈਲੋ ਸਹੀ ਆ ਫੋਨ ਕੱਟਦਾ ਇੰਨੀ ਹਿੰਮਤ ਇਹਦੀ ਪਹਿਲਾਂ ਦਿਨ 'ਚ ਵੀ ਕਾਲ ਕਰਦਾ ਸੀ ਹੁਣ ਫੋਨ ਕੱਟਦਾ ਕੋਈ ਆਏ ਕਿਵੇਂ ਕਰ ਸਕਦਾ ਹੱਥ ਤੂੰ ਕੀ ਕਹੇਗਾ ਗੱਲ ਸੁਣ ਲਾ ਮੇਰੀ ਕੰਨ ਖੋਲ ਕੇ ਸਮਝ ਆ ਗਈ ਐਡੀ ਹਿੰਮਤ ਤੇਰੀ ਫੋਨ ਕੱਟਦਾ ਤਾਂ ਹੈ ਅੱਗੇ ਪਿੱਛੇ ਤਾਂ 20 ਫੋਨ ਕਰਦਾ ਸੀ ਹੁਣ ਕੀ ਬਿਮਾਰੀ ਪੈ ਗਈ ਤੈਨੂੰ
ਮੈਂ ਕੌਣ? ਮੈਂ ਉਹਦਾ ਬੁਆਏਫ੍ਰੈਂਡ। ਤੂੰ ਨੀ, ਇੰਨੇ ਤੈਨੂੰ ਛੱਡਿਆ ਸਮਝ ਆ ਗਈ? ਐਡਾ ਤੂੰ ਗੈਰੀ ਸੰਧੂ, ਭੱਜ ਇੱਥੋਂ ਦਫਾ ਹੋ। ਤੈਨੂੰ ਕਿੰਨੇ ਕਿਹਾ ਸੀ ਹੀਰੋ ਬਣਾਉਣ? ਕੁੜੀ ਦੇ ਬ੍ਰੇਕਅਪ ਤੋਂ ਬਾਅਦ ਜਿਹੜਾ ਐਂਟਰੀ ਮਾਰਦਾ ਹੀਰੋ ਹੀ ਹੁੰਦਾ। ਬੁਲਾਵਾ ਅਨਮੋਲ ਭਾਬੀ ਨੂੰ, ਭਰਜਾਈ ਨੀ ਪੀਂਦੀ। ਲੀਲਾ, ਬ੍ਰੇਕਅਪ ਤੋਂ ਬਾਅਦ ਬਣਦੀ ਆ। ਤੈਨੂੰ ਬੜਾ ਫਿਕਰ ਹੈ ਮੇਰੇ ਬ੍ਰੇਕਅਪ ਦਾ। ਤੂੰ ਕੁੱਟੇਗਾ ਉਹਨੂੰ? ਕਿਹਦੇ ਲਈ? ਜਿਹਨੇ ਅਜੇ ਤੱਕ ਸਤਿ ਸ੍ਰੀ ਅਕਾਲ ਦਾ ਜਵਾਬ ਵੀ ਢੰਗ ਨਾਲ ਨਹੀਂ ਦਿੱਤਾ। ਨਾਲੇ ਯਾਰ ਤੂੰ ਕਾਹਤੇ ਟੈਨਸ਼ਨ ਲਈ ਆ ਬ੍ਰੇਕਅਪ ਦੀ? ਟੈਨਸ਼ਨ ਤਾਂ ਮੁੰਡਿਆਂ ਨੂੰ ਹੁੰਦੀ ਆ ਵੀ ਅਗਲੀ ਕਿਵੇਂ ਮਿਲੂਗੀ। ਤੂੰ ਤਾਂ ਦੇਖਣ ਨੂੰ ਵੀ ਠੀਕ ਠਾਕ ਆ, ਤੂੰ ਵੀ ਕਾਇਮ ਹੋਏਂਗੀ। ਹੋਏਂਗੀ ਹੋਏਂਗੀ ਤਾਂ ਕੀ ਮਤਲਬ ਆ? ਮੈਂ ਸ਼ਰੀਫ ਮੁੰਡਾ ਨਾ, ਮੈਂ ਕੁੜੀਆਂ ਨੂੰ ਉਸ ਨਜ਼ਰ ਨਾਲ ਨਹੀਂ ਵੇਂਦਾ। ਉਹ ਨਾਲੇ ਸ਼ਰੀਫ ਤੋਂ ਯਾਦ ਆਇਆ, ਮੈਂ ਵੀ ਵਿਹਲੀ ਹਾਂ, ਮੇਰਾ ਤਾਂ ਹੈ ਨਹੀਂ ਕੋਈ ਮੇਰੀ ਸਹੇਲੀ ਸਹੇਲੀ। ਹੈ ਹੋਰ ਕੁਛ? ਨਹੀਂ ਐਕਚੁਅਲੀ ਤੇਰੀ ਗਲਤੀ ਨਹੀਂ ਆ, ਮੁੰਡਾ ਬਾਹਰੋਂ ਆਇਆ ਕਵਾਂਡ ਚ ਕੁੜੀ, ਉਹ ਵੀ ਇੰਨੀ ਸੋਹਣੀ, ਉੱਤੋਂ ਇੰਨੀ ਗੈਮ, ਨਵਾਂ ਨਵਾਂ ਬ੍ਰੇਕਅਪ, ਰਾਤੀ 1 ਵਜੇ ਛੱਤ ਤੇ ਇਕੱਲੇ, ਮਾਪਿਆਂ ਤੋਂ ਚੋਰੀ, ਤੇਰੇ ਨਾਲ ਬੈਠੀ ਆ, ਕੋਈ ਵੀ ਫੀਲਿੰਗ ਲੈ ਜੂਗਾ। ਤੇਰੇ ਜਿਹੇ ਨੂੰ ਤਾਂ ਮੈਂ ਮੁੜ ਕੇ ਵੀ ਨਾ ਦੇਖਾਂ, ਸਮਝ ਆਈ? ਦੰਦ ਕਿਉਂ ਕੱਢ ਰਹੇ? ਹੋ ਸੱਚੀ? ਮੈਨੂੰ ਜਮਾ ਇੰਟਰਸਟ ਨਹੀਂ ਯਾਰ, ਕੁਛ ਨਹੀਂ ਹੋ ਸਕਦਾ, ਕੁਛ ਵੀ ਨਹੀਂ। ਤੂੰ ਹੱਸਣਾ ਬੰਦ ਕਰ, ਮੈਂ ਉਹ ਜਿਹੀ ਕੁੜੀ ਹਾਂ ਹੀ ਨਹੀਂ। ਮੇਰੇ ਪਾਪਾ ਕਹਿੰਦੇ ਨੇ ਸਾਰੇ ਮੁੰਡੇ ਇੱਕੋ ਜਿਹੇ ਹੁੰਦੇ ਆ, ਤੂੰ ਵੀ ਉਹ ਵੀ ਨਿਕਲਿਆ ਫਿਰ ਯਾਰ, ਜੋ ਤੇਰੇ ਸਾਹਮਣੇ ਆ। ਨਾਲੇ ਮਰੂਦਾਂ ਦੇ ਬਦਾਮਾਂ ਨੂੰ ਇੱਕੋ ਪਾਣੀ ਲਾਈਦਾ, ਸਮਝ ਆ ਗਈ? ਬਾਈ ਪਾਣੀ ਦਾ ਗਲਾਸ ਮਿਲੂਗਾ ਯਾਰ ਇੱਕ? ਜੀ ਸਰ। ਬਾਨੀ ਮੇਰਾ ਜੀ ਕਰਦਾ ਮੈਂ ਤੇਰੀਆਂ ਅੱਖਾਂ ਦਾ ਸੁਰਮਾ ਬਣ ਜਾ ਯਾਰ। ਨਾ ਨਾ, ਮੈਂ ਬਣੂ ਤੇਰੀ ਪੱਗ ਦੀ 50। ਪੱਗ ਦੀ 50 ਨਹੀਂ ਹੁੰਦਾ, ਪੱਗ ਦੀ ਝਾਲਰ ਹੁੰਦਾ ਸ਼ਦਾਣੇ। ਕੋਈ ਚੱਕਰ ਵਾਲੀ ਗੱਲ ਨਹੀਂ, ਖਿੱਚ ਰੱਖ ਕੰਮ। ਮੂੰਹ ਦੇਖਿਆ ਸੀ ਉਹਦਾ? ਮੈਨੂੰ ਸਾਰਾ ਪਤਾ ਮੁੰਡਿਆਂ ਦਾ, ਇਹ ਕੁੜੀ ਰੋਂਦੇ ਦਾ ਜਰ ਲੈਂਦੇ ਆ, ਪਰ ਕਿਸੇ ਹੋਰ ਨਾਲ ਬੈਠੀ ਨਾ ਹੱਸਦੀ ਨਹੀਂ ਜਰੀ ਜਾਂਦੀ ਇਹਨਾਂ ਤੋਂ। ਤੂੰ ਵੀ ਬਾਲਾ ਕਿਊਟ ਆ। ਹੈਲੋ, ਆਰਡਰ ਲੈ ਲਾ ਯਾਰ। ਜੀ ਮਾਨੀ, ਤੂੰ ਮੇਰੇ ਚਾਹੇ ਜਿਹਾ ਕੀ ਦੇਖਿਆ ਤੂੰ ਮੇਰੇ ਤੇ ਮਰ ਗਈ? ਕੀ ਸੀ? ਟਰੈਕਟਰ ਟਰੈਕਟਰ ਹਾਂ, ਨੀਲੀ ਪੱਗ ਬੰਨੇ ਫੋਰਡ ਲੱਗਦਾ, ਹਰੀ ਪੱਗ ਬੰਨੇ ਲੱਗੇ ਜੌਨ ਡੀਅਰ ਵਰਗਾ, ਫਿਰ ਮੈਂ ਜੱਟ ਦੀ ਜ਼ਮੀਨ ਫਰਕੀ, ਮੇਰਾ ਟਰੈਕਟਰ ਬਿਨਾ ਨਹੀਂ ਹੋ ਸਕਦਾ। ਬਿਲਕੁਲ ਗਾਲੀ ਸਾਹਿਬ ਵਾਂਗ ਤਾਰੀਫ ਕਰਦੇ ਤੂੰ, ਬਹੁਤ ਅੱਛਾ ਸ਼ੇਰ ਸੀ, ਬਹੁਤ ਅੱਛਾ, ਬਹੁਤ ਅੱਛਾ। ਮਾਨੀ 2 ਮਿੰਟ ਪੀਸ ਮੇਰੀ ਗੱਲ ਸੁਣੇਗੀ? ਓ ਹੈਲੋ, ਉਹਦੇ ਲਈ ਮੈਂ, ਤੂੰ ਆਰਡਰ ਲਿਖ। ਜੀ ਤੂੰ ਐਂ ਕਰ, ਬੂੰਦੀ ਪੂਜਾ ਲੈ ਇੱਕ, ਨਾਲ ਇੱਕ ਮਿੰਟ ਗੱਲ ਸੁਣ, ਇੱਕ ਬੱਤਾ ਲਾਈ ਨਾਲ, ਦੋ ਪੈਪਾ ਪਾ ਕੇ। ਹੈਲੋ, ਨਹੀਂ ਨਹੀਂ ਇੱਕ ਮਿੰਟ, ਤੂੰ ਕਰ ਕਾਫੀ ਲੈ ਇੱਕ, ਦਿਲ ਵਧੀਆ ਜਿਹਾ ਬਣਿਆ ਮੇਰੇ ਤੇ, ਚੰਗਾ? ਯੈਸ, ਇੱਕ ਲੈ ਗਈ। ਬਸ ਨਹੀਂ, ਮੈਂ ਤਾਂ ਇੰਨਾ ਸਾਊ ਹਾਂ, ਮੇਰਾ ਤਾਂ ਇਹਦਾ ਵੀ ਦਿਲ ਤੋੜਨ ਨੂੰ ਦਿਲ ਨਹੀਂ ਕਰਦਾ ਪਤਾ। ਜਿਹੜਾ ਬੰਦਾ ਦਿਲ ਤੋੜਦਾ ਨਾ, ਉਹਦੇ ਡੇਢੇ ਸੁੰਡ ਪੈਂਦੇ ਆ ਪਤਾ, ਨਰਮੇ ਦੀ ਸੁੰਡੀ ਵਾਂਗੂ, ਸਪਰੇਅ ਨਾਲ ਵੀ ਨਹੀਂ ਮਰਦੇ। ਬਸ ਨਹੀਂ, ਮੈਂ ਨਹੀਂ ਦਿਲ ਤੋੜਨਾ, ਆਪਾਂ ਚੱਲੀਏ ਸੌਫਟ ਹੀ ਖਾਵਾਂਗੇ ਆਪਾਂ। ਚੱਲ ਬਕਵਾਸ ਮਜ਼ਾ ਆ ਗਿਆ ਵੈਸੇ। ਉਹ ਤਾਂ ਵੇਟਰ ਨਾਲ ਫਸੀ ਸੀ।
ਪਾਗਲ ਇੰਟਰਨਸ਼ਿਪ ਕਰਦਾ ਉੱਥੇ ਵੈਸੇ ਤੂੰ ਇੱਥੇ ਕਰਨ ਕੀ ਆਇਆ ਮੈਂ ਬੀਏ ਤੂੰ ਫਸਟ ਇਅਰ ਚ ਫਾਈਨਲ ਇਅਰ ਚ ਆ ਮੈਂ ਹਾਏ ਤੂੰ ਮੇਰੇ ਤੋਂ 2 ਸਾਲ ਛੋਟਾ ਪਤਾ ਹੈ ਮੈਂ ਮਾਸਟਰਸ ਫਾਈਨਲ ਇਅਰ ਨਹੀਂ ਨਹੀਂ ਮੈਂ ਫੇਲ ਵੀ ਹੋਇਆ ਨਾ 2-3 ਵਾਰੀ ਵਿੱਚ ਦੀ 2-3 ਵਾਰ ਤੈਨੂੰ ਆ ਵੀ ਨਹੀਂ ਆਤੀ ਕਿੰਨੀ ਵਾਰੀ ਫੇਲ ਹੋਇਆ ਤੂੰ ਨਾ ਫੇਲ ਹੋਣਾ ਕੋਈ ਯਾਦ ਰੱਖਣ ਵਾਲੀ ਚੀਜ਼ ਹੈ ਕੀ ਪਤਾ ਅਗਲੀ ਵਾਰੀ ਫੇਲ ਹੋ ਜੀਏ ਟੈਨਸ਼ਨ ਨਹੀਂ ਹੁੰਦੀ ਤੈਨੂੰ ਅੱਜ ਕੱਲ ਬੀਏ ਪਾਸ ਨਾਲ ਕੁਝ ਨਹੀਂ ਹੁੰਦਾ ਬੀਏ ਫੇਲ ਨਾਲ ਕੀ ਕਰੇਗਾ ਲੈ ਮੈਂ ਬੈਸਟ ਹਾਊਸਮੈਨ ਬਣੂਗਾ ਘਰ ਦੀ ਨੌਕਰੀ ਕਰੂੰ ਚਿੱਲਾ ਚੌਂਕਾ ਜਵਾਕ ਕਿਵੇਂ ਸਾਂਭੇਗਾ ਲੈ ਵਿਆਹ ਕਰਾਉਣਾ ਕਮਲੀਏ ਜਵਾਕ ਥੋੜੀ ਹਲੀ ਕਰਨੇ ਆ ਪਹਿਲਾਂ ਦੋਏ ਜੀ ਐਸ਼ ਕਰਾਂਗੇ ਰਹਿੰਦੇ ਰਹਿੰਦੇ ਮੈਨੂੰ ਤੇਰੇ ਹਨੀਮੂਨ 'ਚ ਕੋਈ ਇੰਟਰਸਟ ਨਹੀਂ ਹੈਗਾ ਕਿਉਂ ਜਲਨ ਦੇ ਮੇਰੀ ਘਰ ਵਾਲੀ ਤੋਂ ਤੈਨੂੰ ਕਿੰਨਾ ਰੋਮਾਂਟਿਕ ਘਰ ਵਾਲਾ ਮਿਲੂਗਾ ਇਹਦੀ ਕਿਸਮਤ ਗਰਲਫ੍ਰੈਂਡ ਆ ਤੇਰੀ ਮੇਰੇ ਭਰਾ ਦੀ ਸਾਲੀ ਆ ਮੈਂ ਰੋਕ ਲਈ ਵਿਆਹ ਲਈ ਬਸ ਦੀ ਸੀਟ ਆ ਜੋ ਤੂੰ ਰੋਕ ਲਈ ਉਰੇ ਫੜਾ ਨਜ਼ਰ ਲਾਏਂਗੀ ਬਾ ਉਰੇ ਆਈ ਹੱਸਦੀ ਰਿਹਾ ਕਰ ਰੋਂਦੀ ਚੰਗੀ ਨਹੀਂ ਲੱਗਦੀ ਤੂੰ ਮੈਨੂੰ ਇੰਪ੍ਰੈਸ ਕਰ ਰਿਹਾ ਐ ਹੋ ਜਾਂਦੀ ਕੁੜੀ ਇੰਪ੍ਰੈਸ ਮੈਨੂੰ ਪਤਾ ਨਹੀਂ ਨਾ ਚੀਜ਼ਾਂ ਬਾਰੇ ਸਾਹੂ ਵਾਲਾ ਮੈਂ ਰਹਿਣ ਦੇ ਲੈ ਇਹ ਨਹੀਂ ਲੈਂਦਾ ਉਹ ਦੇ ਚਲ ਬਾਏ ਓਕੇ ਤੂੰ ਨਹੀਂ ਜਾਣਾ ਕਾਲਜ ਪੜ੍ਹਨ ਨਹੀਂ ਹੁੰਦਾ ਸਾਡਾ ਮਲੋਟ ਮਾੜਾ ਸੀ ਫੇਲ ਹੈ ਵਿਆਹ ਬਾਰੇ ਵੀ ਦੱਸਤਾ ਤਾਂ ਵੀ ਹੱਸ ਕੇ ਗੱਲਾਂ ਕਰਦੀ ਹੈ ਫਸੂਗੀ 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 ਹਾਂ ਬਾਈ ਆਰਟ ਹੈ ਜੀ ਆਰਟ ਨਹੀਂ ਇਹ ਹੈ ਆਰਟ ਦਿਖਾਵਾਂ ਨਹੀਂ ਜੀ ਮੇਰਾ ਤਾਂ ਆਪਦਾ ਤਾਂ ਬਹੁਤ ਵੱਡਾ ਆਰਟਿਸਟ ਹੈ ਜੀ ਬਹੁਤ ਵੱਡਾ ਨਿਕਲ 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 ਇੰਨੀ ਠੇਸ ਪਹੁੰਚ ਗਈ ਗੁਰਨਾਮ ਸਿਆ ਇੱਕ ਰੀਤ ਸੀ ਮੁੰਡਾ ਗਲਤ ਸਿਲੈਕਟ ਕਰ ਲਿਆ ਹੁਣ ਇਸ ਝਮੇਲੇ 'ਚ ਪੈਣਾ ਹੀ ਨਹੀਂ ਤੁਸੀਂ ਜਿੱਥੇ ਤੋਰੋਗੇ ਜਿਹਦੇ ਨਾਲ ਤੋਰੋਗੇ ਮੈਂ ਤੁਹਾਡੇ ਨਾਲ ਹਾਂ ਬਸ ਇੱਕੋ ਹੀ ਸ਼ਰਤ ਆ ਮੁੰਡਾ ਸਾਡੇ ਗੁਰਨਾਮੇ ਵਰਗਾ ਹੋਣਾ ਚਾਹੀਦਾ ਅੱਛਾ ਗੁੱਸਾ ਮੇਰੇ ਵੱਲ ਆ ਜਾ ਤੂੰ ਤੂੰ ਵੀ ਆ ਜਾ ਇਹ ਤਾਂ ਬਦੰਦਰ ਵਾਲੇ ਜਣੇ ਲਾਟਰੀ ਪਾਈ ਫਿਰਦੇ ਆ ਵੀਰੇ ਉਧਰ ਨਹੀਂ ਮਾਰਨੀ ਡਰਨ ਦੀ ਲੋੜ ਨਹੀਂ ਜਿੱਧਰ ਬੋਲ ਜਾਂਦੇ ਆ ਨਾ ਬਾਨੀ ਦੀਦੀ ਤੋਂ ਮੰਗ ਲਿਆ ਕਰੋ ਦੀਦੀ ਹੋ ਗਈ ਤੇਰੀ ਦੱਸਾਂ ਜਾ ਕੈਂਟੀ ਨੂੰ ਵੀਰੇ ਇਹ ਤਾਂ ਪਾਗਲ ਹੈ ਬਾਨੀ ਦੀਦੀ ਤਾਂ ਹੈ ਵੈਰੀ ਨਾਈਸ ਆ ਮੇਰੀ ਟੀਮ 'ਚ ਹੀ ਸਿਆਣਾ ਹੈ ਮੈਨੂੰ ਤਾਂ ਛੋਟੀ ਵਾਲੀ ਪਸੰਦ ਹੈ ਉਹਦੇ ਖੰਝ ਤੇਰੇ ਵਾਲੀ ਆ ਗਈ ਦਿਮਾਗ ਸਹੀ ਹੈ ਬਦਤਮੀਜ਼ ਨਾ ਹੁਣ ਅਕਲ ਉਕਲ ਹੈ ਨੀ ਮੈਂ ਨਹੀਂ ਖੇਡਦਾ ਖੁੜਦਾ ਜਾ ਫੜ ਲੈ ਬੱਲੇ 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 ਬਾਈ ਬੜੀ ਡਿਮਾਂਡ ਆ ਬਾਈ ਪਾਪਾ ਭਲੀ ਕਰੇ ਕਾਦੀ ਤੇਰੀ ਹੋਰ ਕੀਦੀ ਕੁਛ ਵੀ ਕੁਛ ਵੀ ਆਪਣੇ ਆਪ ਨੂੰ ਕੋਈ ਪਤਾ ਹੀ ਨਹੀਂ ਹੁੰਦਾ ਗਲਾਂ ਤੇ ਯਾਦ ਹੁੰਦੇ ਕੁੜੀਆਂ ਨੂੰ ਕਿੰਨੇ ਜਣੇ ਉਹਨਾਂ ਦੇ ਪਿੱਛੇ ਹੁੰਦੇ ਆ ਬਸ ਆ ਸ਼ਰੀਫ ਬੰਨ ਵਾਲਾ ਚਰਿੱਤਰ ਨਹੀਂ ਆਪਾਂ ਛੱਡਣਾ ਹੈ ਨਾ 7-8 ਘੰਟੇ ਤਾਂ ਸਵੇਰ ਦੇ ਮੈਂ ਵੇਖ ਲਿਆ ਇਹ ਕਹੋ ਵੇ ਕਿਵੇਂ ਜ਼ੋਰ ਲਾ ਲਾ ਕੇ ਮਰਨ ਵਾਲਾ ਹੋਇਆ ਜਿੰਨਾ ਜ਼ੋਰ ਇੱਥੇ ਲਾਇਆ ਇੰਨਾ ਜ਼ੋਰ ਕਿਤੇ ਖੇਤੀਬਾੜੀ 'ਚ ਲਾਵੇ ਨਾ ਆਥਣ ਤਾਂ 3-4 ਕਿੱਲੇ ਕਣਕ ਦੇ ਵੱਢ ਦੇਵੇ
ਤੇ ਆ ਸਚਨ ਦਾ ਦਿਲ ਕਰ ਰਹੀ ਕੁਛ ਨਹੀਂ ਹੋਣਾ ਇਹਨਾਂ ਦਾ ਸਾਰੇ ਤੇਰੇ ਪਿੱਛੇ ਹੀ ਤੈਨੂੰ ਮੈਂ ਦੱਸਾਂ ਬੋਲ ਬੋਲਾਂ ਤੇ ਆ ਕਰ ਐਵੇਂ ਟਾਈਮ ਪਾਸ ਨੇ ਸਾਰੀ ਕੁੜੀਆਂ ਨੂੰ ਇੱਕੋ ਨਜ਼ਰ ਨਾਲ ਦੇਖਦੇ ਅੱਜ ਮੈਂ ਅੱਗੇ ਹਾਂ ਤੇ ਮੇਰੇ ਪਿੱਛੇ ਕੱਲ ਨੂੰ ਕੋਈ ਹੋਰ ਦਿਸਗੀ ਤਾਂ ਉਹਦੇ ਪਿੱਛੇ ਨਾਲੇ ਬੁਆਏਫ੍ਰੈਂਡ ਤਾਂ ਇੱਕੋ ਹੀ ਹੁੰਦਾ ਨਾ ਤੂੰ ਹੈ ਨਾ ਤੈਨੂੰ ਕਿਹੋ ਜਿਹਾ ਮੁੰਡਾ ਚਾਹੀਦਾ ਜਿਹੜਾ ਸੱਤ ਜਨਮਾਂ ਦੀ ਸੌਂਹ ਖਾਵੇ ਦੋਵੇਂ ਜਣੇ ਇਕੱਠੇ ਮੱਥਾ ਟੇਕਣ ਜਾਓ ਇੱਕੋ ਪੈਪ ਨਾਲ ਬੱਤਾ ਪਿਓ ਹੈ ਨਾ ਤੇਰੇ ਮੂੰਹ ਚ ਬੁਰਕੇ ਪਾਵੇ ਨੁਕਸਾਨ ਇੰਨੇ ਤੇ ਜਦੋਂ ਫੈਰ ਦੀ ਗੱਲ ਅੱਗੇ ਹੋਏ ਹੱਥ ਬਾਅਦ ਚ ਹੈ ਨਾ ਹੁਣ ਤਾਂ ਕਿਹੋ ਜਿਹਾ ਵੀ ਨਹੀਂ ਚਾਹੀਦਾ ਪਰ ਸੋਚਿਆ ਹਮੇਸ਼ਾ ਇਹੋ ਜਿਹੇ ਮੁੰਡੇ ਬਾਰੇ ਸੀ ਹੁੰਦੇ ਇਹੋ ਜਿਹੇ ਮੁੰਡੇ ਆ ਤਾਂ ਇੰਨੀ ਮਿਹਨਤ ਤੋਂ ਬਾਅਦ ਆਲੂ ਸੜਕਾਂ ਤੇ ਸਿੱਟਣ ਵਾਲਾ ਕੰਮ ਹੋ ਗਿਆ ਯਾਰ ਦੱਸ ਮੈਨੂੰ ਦੱਸਿਆ ਅੱਜ ਕੱਲ੍ਹ ਚ ਗੱਲ ਬਣ ਜੂਗੀ ਪਰ ਇਹ ਤਾਂ ਗੱਲਾਂ ਹੀ ਹੋਰ ਕਰਦੀ ਹੈ ਆਪਾਂ ਕੁਝ ਹੋਰ ਕਰ ਦੇਖੀਏ ਬੋਲ ਛੱਡ ਮੈਂ ਪੜ੍ਹਨਾ ਯਾਰ ਜਾ ਕੇ ਬੰਟੀ ਤੂੰ ਹੋਮਵਰਕ ਕਰ ਲਿਆ ਹਾਂਜੀ ਪੱਕਾ ਹਾਂਜੀ ਸਾਰਾ ਤੁਸੀਂ ਇੱਥੇ ਨਹੀਂ ਨਹੀਂ ਜੀ ਹੋਸਟਲ ਚ ਕਿਹੜੇ ਹੋਸਟਲ ਜੀ ਪੰਜਾਬ ਯੂਨੀਵਰਸਿਟੀ ਅੱਛਾ ਅੱਛਾ ਗਗਨ ਇੱਧਰ ਆ ਆਈ ਦੀਦੀ ਸੱਤ ਘਰ ਤਾਂ ਟੈਣ ਵੀ ਛੱਡ ਦਿੰਦੇ ਆਪ ਹਿਮਾਚਲ ਸੇ ਹਾਂ ਆਪਕੋ ਕੈਸੇ ਪਤਾ ਆਪ ਹੋ ਹੀ ਐਪਲ ਵਰਗੇ ਪਤਾ ਚਲ ਜਾਤਾ ਹੈ ਹਮਾਰੇ ਯਹਾਂ ਪੇ ਮਤੀਰੇ ਹੋਤੇ ਹੈ ਵੈਸੀ ਲੜਕੀਆਂ ਹੋਤੀ ਹੈ ਹੈਲਥੀ ਹੈਲਥੀ ਜੈਸਾ ਦੇਸ ਵੈਸਾ ਫੇਸ ਵੈਸੇ ਪੰਜਾਬ ਕੀ ਅੱਛੀ ਬਣਤੀ ਹੈ ਜੀ ਹਿਮਾਚਲ ਸੇ ਹਰਿਆਣੇ ਔਰ ਰਾਜਸਥਾਨ ਚ ਤਾਂ ਹਮਾਰਾ ਜੂਤ ਪਤਾ ਚਲਤਾ ਰਹਿਤਾ ਨਾ ਜੀ ਪਾਣੀ ਤੋਂ ਲੈ ਕੇ ਹਾਂਜੀ ਟੈਟੂ ਹਾਂ ਮੇਰੀ ਵੀ ਹੈਗਾ ਪੀਕੌਕ ਉੱਡ ਗਿਆ ਇੱਕ ਮਿੰਟ ਪੀਕੌਕ ਓਏ ਕੀ ਕਰਦਾ ਇੱਕ ਮਿੰਟ ਇੱਥੇ ਖੜੇ ਜਾਇਆ ਨਾ ਮੈਂ ਆ ਗਿਆ ਬਸ ਕੁਛ ਨਹੀਂ ਉਹਦਾ ਨਵਾਂ ਨਵਾਂ ਬ੍ਰੇਕਅਪ ਹੋਇਆ ਸੀ ਨਾ ਕਹਾਣੀ ਜੀ ਸੁਣਾਉਂਦੀ ਸੀ ਅੱਛਾ ਦੱਸਾਂ ਮੋਲ ਭਾਬੀ ਨੂੰ ਕਿਹਾ ਤੂੰ ਇੱਥੇ ਇਹ ਸਭ ਕਰਨ ਆਇਆ ਹਾਂ ਮੈਂ ਨਹੀਂ ਕਰਨ ਮੇਰਾ ਚੰਗਾ ਮੁੰਡਾ ਤੂੰ ਨਹੀਂ ਗਾ ਯਾਰ ਮੈਂ ਚੰਗਾ ਮੁੰਡਾ ਤੈਨੂੰ ਬਾਲਾ ਪਤਾ ਤੇ ਫਿਰ ਕੀ ਫਰਕ ਰਹਿ ਗਿਆ ਤੇਰੇ ਚ ਤੇ ਮੇਰੇ ਐਕਸ ਬੁਆਏਫ੍ਰੈਂਡ ਚ ਬਹੁਤ ਫਰਕ ਆ ਇੱਕ ਟਾਈਮ ਤਾਂ ਦੋ ਦੋ ਚੱਕੀ ਫਿਰਦਾ ਸੀ ਮੈਨੂੰ ਇੱਕ ਵੀ ਨਹੀਂ ਲੱਭਦੀ ਪਈ ਤੂੰ ਹੀ ਤਾਂ ਲੱਭ ਕੇ ਬੈਠਾ ਵਿਆਹ ਲਈ ਵਿਆਹ ਹੋਇਆ ਤਾਂ ਨਹੀਂ ਨਾ ਡੈਸਪਰੇਟ ਆ ਤੂੰ ਕਿਹੜਾ ਪ੍ਰੇਟ ਲੁੱਚਾ ਲੁੱਚਾ ਨਹੀਂ ਗਾ ਮੈਂ ਦੁਨੀਆਂ ਤਾਂ ਸਾਰੇ ਤੇਰੇ ਵਰਗੇ ਨਹੀਂ ਹੁੰਦੇ ਮੇਰੇ ਵਰਗੇ ਵੀ ਹੁੰਦੇ ਆ ਆਇਸ਼ਕ ਮੁਹੱਬਤ ਪਿਆਰ ਪਿਉਰ ਜਿਹੜਾ ਬੰਦੇ ਦੀ ਇੱਜ਼ਤ ਰੋਲ ਦਿੰਦੇ ਆ ਨਾਲੇ ਘਰ ਦਿਆਂ ਦੀ ਲਹਿਦਾ ਰੋਲ ਦਿੰਦੇ ਆ ਉਹ ਟਾਈਮ ਪਾਸ ਦਾ ਤਾਂ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਕਿਉਂ ਕਰਨਾ ਹੈ ਟਾਈਮ ਪਾਸ ਜਵਾਨੀ ਕੰਟਰੋਲ ਨਹੀਂ ਹੁੰਦੀ ਮਾਰਾ ਪਲੀ ਕਰੇ ਉਪਮਾ ਹਾਏ ਦੀ ਸਾਡਾ ਤਾਂ ਚੱਲ ਰਿਹਾ ਹੈ ਉਹ ਮਾੜੀ ਮੋਟੀ ਲੜਾਈ ਹੋਈ ਸੀ ਨਾ ਤਾਂ ਹੀ ਡਰਾਮੇ ਕਰਦਾ ਸੀ ਆਏ ਤਾਂ ਬਹੁਤ ਕਿਊਟ ਆ ਕੋਈ ਮਾਰ ਮੈਂ ਮੁੱਕੀ ਮਾਰ ਕੇ ਬੰਦ ਕਰ ਦੇਣੇ ਤੇਰੇ ਚੁੱਪ ਕਰ ਕੋਈ ਮਾਰ ਦਿਆ ਹੈਲੋ ਹੈਲੋ ਭਾਵੇਂ ਮਾਰਦੇ ਹੋ ਤਾਂ ਕੋਈ ਨੀ ਹੈਗਾ ਭੌਂਕਦੇ ਹੋ ਉਈ ਸੱਚੀ ਪੰਜਾਬੀ ਕਮਲੀਏ ਤੁਸੀਂ ਤਾਂ ਸਿਆਣੇ ਹੋ ਹੈਲੋ ਐਪਲ ਓ ਇਹਨੂੰ ਕਿੰਨੇ ਬੁਲਾਇਆ ਇੱਥੇ ਯਾਰ ਉਹ ਜਸ ਨੇ ਕਾਲ ਕੀਤਾ ਉਹਨੂੰ ਪਤਾ ਨਹੀਂ ਸੀ ਨਾ ਤੁਹਾਡੇ ਬਾਰੇ ਹੈਲੋ ਕਲੱਬ ਆਣਾ ਕਲੱਬ ਮੈਂ ਹੀ ਕਰਨਾ ਉੱਥੇ ਹਾਂ ਕਲੱਬ 'ਚ ਕਹਿੰਦਾ ਬਾਈ ਓਏ ਸ਼ਾਰਟ ਸ਼ੂਟ ਲਾ ਕੇ ਨੱਚਣੀ ਹੈ ਚੱਲ ਜੇ ਫਿਰ ਇੰਨਾ ਕਹਿੰਦੇ ਤਾਂ ਆ ਜੂੰਗਾ ਲਾ ਕਾਦੀ ਵਿੱਚ ਚ ਗੱਲ ਬਣ ਜੂਗੀ ਆਉਗੀ ਸੁਤਾਉਗੀ
ਪਾਪਾ ਨਾਈਟ ਡਿਊਟੀ ਤੇ ਆ ਤੇ ਮੰਮਾ ਨੂੰ ਪਤਾ। ਹੋਰ ਬੁਲਾ ਲਈਏ? ਬਹੁਤ ਆ, ਕੋਈ ਨਾ ਦੇਖ ਲਾਂਗੇ ਆਪਾਂ। ਆ ਗਿਆ ਆਪਣੀ ਗੁੰਡਿਆਂ ਵਾਲੀ ਔਕਾਤ ਤੇ। ਚੱਲ ਹੀਰੋ ਮਾਰ। ਮਾਰ ਮਤਲਬ? ਉਹ ਤੂੰ ਜਾ ਬਈ, ਮੈਂ ਕੀ ਲੈਣਾ ਦੇਣਾ, ਤੁਹਾਡੀ ਦੋਨਾਂ ਦੀ ਆਪਸ ਚ ਗੱਲ ਆ, ਆਪਸ ਚ ਨਿਬੜੋ। ਬਈ ਯਾਰ ਤੂੰ ਤਾਂ ਜਮੀ ਗਹਿਰੀ ਸਿੰਧੂ ਵਰਗਾ ਲੱਗਦਾ ਯਾਰ। ਮੈਂ ਕੀ, ਮੇਰਾ ਸੈਂਡਲ ਵੀ ਕਿਸੇ ਏਰੇ ਗੇਰੇ ਕੋਲੋਂ ਨਹੀਂ ਉਹ ਡਰਦਾ। ਜਦੋਂ ਜੱਟ ਤੁਰੇ ਨਾਲ ਕੰਪੈਨ ਵਰਗਾ। ਉਹ ਨਾ ਨਾ ਨਾ, ਜੱਟ ਤਾਂ ਬਹੁਤ ਮਾੜਾ ਯਾਰ, ਹਰਿਆਣੇ ਰਾਜਸਥਾਨ ਨਾਲ ਸਾਡੀ ਪਹਿਲਾਂ ਨਹੀਂ ਬਣਦੀ, ਹਿਮਾਚਲ ਨਾਲ ਮੇਰੀ ਤੂੰ ਨਹੀਂ ਸੰਧੀ ਹੋਣ ਦਿੱਤੀ, ਜੱਟ ਦਾ ਤਾਂ ਮਰਨ ਹੋ ਗਿਆ, ਆਪਸ ਚ ਨਿਬੜੋ ਯਾਰ। ਤੂੰ ਸਮਝਦੀ ਕੀ ਹੈ ਆਪਣੇ ਆਪ ਨੂੰ? ਤੈਨੂੰ ਗੱਲਬਾਤ ਕਰਨ ਨੂੰ ਕਿਹਾ ਸੀ, ਹੱਥ ਲਾਉਣ ਨੂੰ ਸੀ ਕਿਹਾ। ਓਏ ਤੂੰ ਆ ਕੇ ਕੁਰਕਰੇ ਲੈ ਆਇਆ ਇਹਨਾਂ ਨੂੰ ਐਡਾ ਤੋਂ ਮਰੀਸ਼ਪੁਰੀ। ਚੱਲ ਸੋਰੀ ਬੋਲ। ਸੋਰੀ ਸਵਾਰ ਕੇ ਬੋਲ ਕੇ ਦਵਾਂ ਹੋਰ ਦਵਾਈ। ਸੋਰੀ ਦੀਦੀ। ਇੱਕ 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 ਪਲੀਜ਼ ਬੇਬੀ ਇੱਕ ਪਲੀਜ਼। ਤੇਰੇ ਕਾ ਕਿਸੇ ਨੂੰ ਧੋਖਾ? ਮੈਂ ਆਪ ਤੇ ਕਰਦਿਆਂ ਨੂੰ ਦੁਖੀ ਕੀਤਾ, ਹੁਣ ਦੇਗਾ ਧੋਖਾ ਤੂੰ? ਦੇਗਾ ਧੋਖਾ? ਬਸ ਬਸ ਕਰ, ਬਸ ਬਸ ਇੱਕ ਮਿੰਟ, ਮੇਰੇ ਪਾਪਾ ਨੇ ਮੇਰੇ ਨਾਲ ਗੱਲ ਨਹੀਂ ਕੀਤੀ। ਸੋਰੀ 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 ਨਾ ਕੀ ਹੈ ਤੇਰਾ? ਸ਼ਿਵਜੀਤ ਸਿੰਘ ਗਿੱਲ। ਸ਼ਿਵਾ ਬਹੁਤ ਆ, ਵਿਆਹ ਦੇ ਕਾਰਡ ਤੇ ਨਹੀਂ ਚਪਾਉਣਾ ਮੈਂ। ਤੂੰ ਉਹਦੇ ਤੋਂ ਮੈਨੂੰ ਭੈਣ ਕਵਾਤਾ, ਗਰਲਫ੍ਰੈਂਡ ਸੀ ਮੈਂ ਉਹਦੀ। ਹਾਂ ਗਰਲਫ੍ਰੈਂਡ ਸੀ ਤੂੰ ਉਹਦੀ, ਹੱਥ ਤਾਂ ਤੂੰ ਲਾਉਣ ਨਹੀਂ ਦਿੱਤਾ ਹੋਣਾ ਉਹਨੂੰ। ਸ਼ਰਮ ਤਾਂ ਜਮਾ ਹੀ ਨਹੀਂ ਆਉਂਦੀ ਨਾ, ਪਰ ਮੇਰੇ ਕਲੇਜ ਨੂੰ ਠੰਡਕ ਪੈ ਗਈ, ਪਤਾ ਮੇਰੀ ਆਤਮਾ ਨੂੰ ਸ਼ਾਂਤੀ ਮਿਲ ਗਈ। ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ। ਤੂੰ ਇੰਨਾ ਵੀ ਕਮੀਨਾ ਨਹੀਂ ਜਿੰਨਾ ਤੂੰ ਬਣਦਾ ਹੈਗਾ। ਨਹੀਂ ਤੇਰੇ ਤੋਂ ਨਹੀਂ ਹੋਣਾ ਟਾਈਮ ਪਾਸ। ਹੋ ਜੂਗਾ ਹੋ ਜੂਗਾ। ਤੁਹਾਨੂੰ ਸਾਰੇ ਮੁੰਡਿਆਂ ਨੂੰ ਲੱਗਦਾ ਹੈ ਕਿ ਤੁਸੀਂ ਇੱਕੋ ਹੀ ਕੈਟੇਗਰੀ ਦੇ ਹੋ, ਹਰ ਕੁੜੀ ਨੂੰ ਇੱਕੋ ਹੀ ਨਜ਼ਰ ਨਾਲ ਵੇਖਣਾ, ਹਰ ਸੂਤ ਲੱਗਦੀ ਕੁੜੀ ਤੇ ਟਰਾਈ ਕਰਨਾ, ਜੇ ਖਾਂ ਕਰਦੇ ਤਾਂ ਉਹਦੇ ਉੱਤੇ ਟਿੱਕਣਾ ਨਹੀਂ। ਪੰਜ ਸੱਤ ਜਿਨੀਆਂ ਵੀ ਹੋਣ ਘੱਟ ਹੀ ਪੈਂਦੀਆਂ, ਪਰ ਐਕਚੁਅਲੀ ਤੁਹਾਡੀ ਵੀ ਦੋ ਕੈਟੇਗਰੀਜ਼ ਨੇ, ਇੱਕ ਉਹ ਜਿਹੜਾ ਭੱਜ ਗਿਆ ਤੇ ਦੂਜਾ ਤੂੰ। ਸਾਨੂੰ ਕੁੜੀਆਂ ਨੂੰ ਨਾ ਇੱਕੋ ਟੱਚ ਪਤਾ ਲੱਗ ਜਾਂਦਾ ਕਿ ਕਿਸ ਮੁੰਡੇ ਦੀ ਸੋਚ ਕਿਸ ਹੱਦ ਤੱਕ ਹੈ। ਤੂੰ ਉਸ ਦਿਨ ਮੇਰੇ ਲੱਕ ਚ ਹੱਥ ਪਾਇਆ, ਜੱਫੀ ਪਾਏ, ਕਮੀਨਾ ਬਣਨੀ ਸੀ, ਤੇਰੇ ਤੋਂ ਟਾਈਮ ਪਾਸ ਨਹੀਂ ਹੋਣਾ, ਜਿੱਦਣ ਵੀ ਹੋਇਆ ਪਿਆਰ ਹੀ ਹੋਣਾ। ਦੇਖੀ ਕਿਤੇ ਤੇਰੀ ਭਰਾ ਦੀ ਸਾਲੀ। ਚੱਲ ਤੁਹਾਨੂੰ ਕੀ ਹੋਇਆ ਓਏ, ਇਹੋ ਜਿਹਾ ਮੌਕਾ ਤਾਂ ਆਪਾਂ ਲੱਭਦੇ ਫਿਰਦੇ ਸੀ, ਆਪਾਂ ਸ਼ਰੀਫ ਹਾਂ ਤੇ ਆਪਾਂ ਨੂੰ ਪਤਾ ਵੀ ਨਹੀਂ। ਇਹਦੇ ਕਹਿਣ ਤੇ ਜਿਹੜੇ ਮੁੰਡੇ ਨੂੰ ਤੂੰ ਜਾਣਦਾ ਨਹੀਂ ਪਛਾਣਦਾ ਨਹੀਂ ਉਹਨੂੰ ਫੈਂਟਦਾ ਹੈ, ਉਹ ਵੀ ਜਿੱਥੇ ਤੈਨੂੰ ਪਤਾ ਵੀ ਟਾਈਮ ਪਾਸ ਵਾਲਾ ਵਰਕ ਹੀ ਹੈ ਨਹੀਂ। ਉੱਤੋਂ ਜੇ ਉਹਨੂੰ ਕੋਈ ਦੇਖੇ ਤਾਂ ਤੇਰੇ ਤੋਂ ਜਰਿਆ ਨਹੀਂ ਜਾਂਦਾ, ਜਦੋਂ ਨਾਲ ਹੁੰਦੀ ਆ ਨਵੇਂ ਬੂਟਾਂ ਜਿੰਨਾ ਚਾਅ ਚੜਿਆ ਰਹਿੰਦਾ। ਆਪਾਂ ਇੰਨੀ ਫੀਲਿੰਗ ਕਦੋਂ ਚੱਕ ਗਏ? ਤੈਨੂੰ ਇਹਦੇ ਨਾਲ ਪਿਆਰ ਤਾਂ ਨਹੀਂ ਹੋ ਗਿਆ ਸ਼ਿਵੇ? ਤਾਂ ਇੱਕ ਗੱਲ ਦੱਸ, ਤੂੰ ਇਸ਼ਕ ਕੀਤਾ ਕਦੇ ਕਿਸੇ ਨਾਲ? ਉਹ ਕਿੱਥੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
तेरा ताया अग लग्या वांगू खेतां चो आंदा सी ते अग लग्या वांगू खेतां नू नहीं ताया ता व्याह तो बाद सी व्याह तो पहला पुछदा मैं ओ व्याह तो शिवे कौन है नहीं नहीं ताई ऐसी कोई गल नहीं मैं तो वैसे ही पूछता सी व्याह तो मैं गुरिंदर की साड़ी नाल ही कराऊंगा देख शिवे किसी की धी भैन नाल गलत ना करी मेरा पुत नहीं नहीं ताई ये तो पता भी हाथ तो नहीं लाने दिंदी हाए दुख देवा ना होवे ता कि हो जई गल्ला करी जाना बुड्ढी नाल हैं मैनू तो सहेली बना रखिया आ पाजी ताई काफी चकवी लगती है दसो तेनू ओ मेरा मतलब अच्छे विचारों वाली ये लो बहुत प्यार करते हैं तुमको सनम पता की होता प्यार पूर्जा और क्या ओ तेरी अप्पा बस पाजी यही होता है गर्म प्रेस को हाथ लगाने जैसा बहुत प्यार करते हैं तुमको सनम इश्क पता पता क्यों नहीं उन्हें पता क्या पता पे आता उन्हें समोसा क्या समोसा खवाता बात फिल्म लगनी आपा पहले सिनेमा च उन्हें मुंदरी कही आपा मम्मी ने मुंदरी चोरी की थी रच ओदी उंगल ते फसाती सूटा ना को छा भी नहीं बस पे कठे जा गई ओदा रिश्ता आ गया साडा रिजल्ट आ गया ओदे प्यो ने 2 महीने बाद डोली तोड़ती साडे बुरे ने रेड़ी खोती आलू टिक्की दही भल्ला आ भैन दा अपन बोया इश्क प्यार प्यार च ना वीरे एक दूजे दा होमवर्क भी कर लेंदे आ आपा कोई दसी वड्डे सियाणे नू कि प्यार प्यार च किस भी कर लेंदे आ ब्याहे बंदे वास्ते तां इहदा नाम लेना भी जहर बराबर है आ अनमोल नू पता लग गया ना पेके भाजू रोटी पकदी है जवाक हो गया इश्क होवे ना होवे हुण कोई फर्क नहीं पैंदा ਬੰਨੀ ਗੱਲ ਦੱਸ ਯਾਰ ਪਿਆਰ ਦੇ ਤਾਂ ਕਿਵੇਂ ਪਤਾ ਲੱਗਦਾ ਵੀ ਹੋ ਗਿਆ ਕੌਣ ਸੀਰਤ ਤੂੰ ਸਾਰੀ ਰਾਤ ਉਹਨੂੰ ਦੇਖ ਰਿਹਾ ਸੀ ਨਹੀਂ ਡਿੰਪਲ ਹਾਂ ਡਿੰਪਲ ਹੈ ਨਾ ਦੱਸ ਮੈਨੂੰ ਤੂੰ ਪਾਰਟੀ ਨਾ ਯਾਦ ਕਰਾ ਸਾਡੇ ਕਦੇ ਕਿਸੇ ਨੇ ਕੀਤਾ ਨਹੀਂ ਮੈਂ ਤੈਨੂੰ ਤਾਂ ਪੁੱਛੀ ਜਾਂਦਾ ਇੱਕ ਵਾਰੀ ਦਾਦੇ ਦੇ ਭਾਈ ਨੇ ਕੀਤਾ ਸੀਗਾ ਕਿਸੇ ਦੀ ਕੁੜੀ ਕੱਢ ਲਿਆ ਸੀ ਉਹਦੇ ਕੁੜੀ ਵਾਲੇ ਨੇ ਗੋਲੀ ਮਾਰਤੀ ਸਾਡੇ ਕੋਈ ਦੱਸਣ ਵਾਲੇ ਨਹੀਂ ਬਚਿਆ ਤਾਂ ਪੁੱਛਦਾ ਸੀ ਦੱਸ ਦੇ ਕਣੀਆਂ ਮੈਨੂੰ ਲੱਗਦਾ ਜਦੋਂ ਸੱਚਾ ਪਿਆਰ ਹੁੰਦਾ ਨਾ ਮੀਂਹ ਪੈਂਦਾ ਤੇਰਾ ਬਾਪਾ ਹੀ ਹਿੰਟ ਦਿੰਦਾ ਬੱਦਲ ਵੀ ਹੈ ਨੀ ਸ਼ੁਕਰ ਆ ਪਿਆਰ ਤਾਂ ਨਹੀਂ ਭੁੱਖ ਕੰਮ ਲੱਗਦੀ ਆ ਨੀਂਦ ਵੀ ਘੱਟ ਆਉਂਦੀ ਆ ਕੁਛ ਨਾ ਕੁਛ ਨਵਾਂ ਹੁੰਦਾ ਮੇਰੇ ਨਾਲ ਇਹੋ ਜਿਹਾ ਕੁਛ ਨਹੀਂ ਹੋਇਆ ਸੀ ਉਸ ਨਿਖਤ ਦੇ ਕੇਸ 'ਚ ਵੀ ਨਹੀਂ ਉਹ ਕਹਿੰਦਾ ਸੀ ਕਿ ਉਹਨੂੰ ਹੋਇਆ ਬਸ ਮੈਂ ਹਾਂ ਕਰਤੀ ਵੇਖ ਲਾ ਕੀ ਹੋਇਆ ਮੈਂ ਜਮਾਂ ਹੀ ਤੇਰੇ ਤੋਂ ਪੁੱਠੀ ਸੋਚਦੀ ਸੀ ਤੂੰ ਕਰਦਿਆਂ ਦੇ ਕਹਿਣ 'ਤੇ ਵਿਆਹ ਕਰਨਾ ਸੀ ਅਤੇ ਮੈਂ ਕਹਿੰਦੀ ਸੀ ਮੈਂ ਆਪ ਲੱਭੂ ਮੈਂ ਤਾਂ ਕਦੇ ਆਪਣੀ ਰਿਸ਼ਤੇਦਾਰੀ 'ਚ ਵੀ ਇਕੱਲੀ ਨਹੀਂ ਰਹੀ ਅਤੇ ਜਿਹਨੂੰ ਮੈਂ ਜਾਣਦੀ ਨਹੀਂ ਮੈਂ ਉਹਦੇ ਨਾਲ ਆਪਣੀ ਪੂਰੀ ਜ਼ਿੰਦਗੀ ਕੱਟ ਲਾਂ ਮੇਰੇ ਲਈ ਬਹੁਤ ਔਖਾ ਤੁਹਾਨੂੰ ਫੋਟੋ ਦਿਖਾ ਲਿਆ ਹੁੰਦਾ ਮੁੰਡੇ ਦੀ ਵਾਹ ਫੋਟੋ ਦਿਖਾਤੀ ਤਾਂ ਮੈਂ ਜਾਣ ਕੇ ਫੋਟੋ ਦਿਖਾਉਣਾ ਸਿਰਫ ਇੱਕ ਫਾਰਮੈਲਿਟੀ ਹੁੰਦੀ ਆ ਮਨਾ ਕਰ ਦਿਉ ਤਾਂ ਜਵਾਬ ਵੀ ਮਿਲਦਾ ਸਾਰੇ ਮੁੰਡੇ ਤਾਂ ਇਹੋ ਜਿਹੇ ਹੁੰਦੇ ਆ ਤੁਹਾਨੂੰ ਤਾਂ ਕਿਸੇ ਵਿਆਹ 'ਤੇ ਕਿਸੇ ਹੋਰ ਬਹਾਨੇ ਨਾਲ ਕੁੜੀ ਦਿਖਾਤੀ ਕਦੇ ਸੁਣਿਆ ਪਰਿਵਾਰ ਵਾਲੇ ਕੁੜੀ ਨੂੰ ਲੈ ਕੇ ਗਏ ਮੁੰਡਾ ਦਿਖਾਉਣ ਵਿਚਾਰਾ ਚੰਗਾ ਭਲਾ ਮੇਰਾ ਪਿਓ ਮੰਨ ਗਿਆ ਸੀ ਉਸ ਚੀਫ ਜੀ ਨੇ ਸਭ ਕੁਛ ਖਰਾਬ ਕਰਤਾ ਮੈਂ ਕਹਿਤਾ ਪਾਪਾ ਨੂੰ ਆਪਣੇ ਆਪ ਲੱਭ ਲਓ ਮੁੰਡਾ ਭੇਜ ਦਿਆ ਮਾਸੀ ਨੇ ਵੀ ਫੋਟੋਆਂ ਲਾਤੀ ਪ੍ਰਦਰਸ਼ਨੀ ਉੱਤੋਂ ਦਾਜ ਤੂੰ ਲੈਣਾ ਹਾਂ ਸਾਡੇ ਤਾਂ ਕਲਚਰ ਚ ਮੇਰੇ ਤਾਏ ਦੇ ਮੁੰਡੇ ਨੇ ਆਪਣੇ ਵਿਆਹ ਚ 45 ਲੱਖ ਰੁਪਇਆ ਲਿਆ ਸੀ ਮੈਂ ਚੰਡੀਗੜ੍ਹ ਪੜਦਾ ਵੱਧ ਲਊਂਗਾ ਨਾਲੇ ਗੱਡੀ ਵੀ ਲਊਂਗਾ ਫਾਰਚੂਨਰ ਤੂੰ ਫਿਕਰ ਨਾ ਕਰ ਤੁਹਾਨੂੰ ਨੀ ਦੇਣਾ ਪੈਂਦਾ ਤੁਸੀਂ 2 ਕੁੜੀਆਂ ਨਾ ਪ੍ਰਾਪਰਟੀ ਨਾਲ ਸਰ ਜੂਗਾ ਵੰਡ ਲਈ ਅੱਧੀ ਅੱਧੀ ਨਾਲੇ ਤੁਹਾਡੇ ਵਿਆਹ ਦਾ ਜਿਹੜਾ ਖਰਚਾ ਵੀ ਰੋਟੀ ਵਾਲਾ ਹੋਊਗਾ ਉਹ ਵੀ ਮੁੰਡੇ ਵਾਲੇ ਕਰਨਗੇ ਫਿਕਰ ਨਾਟ
ਰੱਬ ਇਸ ਪਾਪੀ ਨੂੰ 7 ਕੁੜੀਆਂ ਦੇ। ਬਹੁਤ ਨਹੀਂ ਲੁੱਟੀਆਂ ਨਾ ਜਾਇਓ, ਪੁੱਛ ਲਓ ਇੱਕ ਵਾਰੀ ਮੇਰੇ ਤੋਂ। ਗਲਤ ਕਰ ਰਹੀ ਹੈ, ਇਹਨੂੰ ਕੀ ਲੋੜ ਪਈ ਅਰੇਂਜ ਮੈਰਿਜ ਕਰਾਉਣ ਦੀ। ਨਾ ਤਾਂ ਬੰਦਾ ਅਰੇਂਜ ਮੈਰਿਜ ਕਰਾਉਣਾ ਤੇ ਨਾ ਹੀ ਇੱਥੋਂ ਹੋਣੀ ਹੈ। ਤੂੰ ਕੌਣ ਹੋ ਬਈ? ਮੈਂ ਤਾਂ ਰਜਵੀਰ ਸਿੰਘ। ਸਮਝਾ ਉਹਨੂੰ ਹੁਣ। ਮੈਂ ਕਿਉਂ ਸਮਝਾਵਾਂ? ਦੋਸਤ ਆ ਤੇਰੀ ਉਹ, ਤੇ ਤੂੰ ਨਹੀਂ ਸਮਝਾਏਂਗਾ ਹੋਰ ਕੌਣ ਸਮਝਾਊਗਾ? ਮੈਡਮ ਤੈਨੂੰ ਕਿਹੜਾ ਚੰਗਾ ਲੱਗਿਆ ਸੀ ਜਦੋਂ ਉਹਨੇ ਵਿਆਹ ਨੂੰ ਹਾਮੀ ਭਰੀ ਸੀ? ਇਹ ਤਾਂ ਹੈ, ਉਹ ਤਾਂ ਆਪ ਕਿੰਨੀ ਇੰਟੈਲੀਜੈਂਟ ਹੈ, ਮੈਂ ਕੀ ਬੋਲੂੰਗਾ ਉਹਦੇ ਮੂਹਰੇ। ਚਿੱਠੀ ਲਿਖ ਦੇ। ਤੂੰ ਲਿਖਾ ਦੇ ਯਾਰ। ਬਾਣੀ ਅੰਕਲ ਹੈ ਗਿਆ ਪਾਪਾ? ਅੰਕਲ ਉਹ ਜਿਹੜਾ ਸਾਡੇ ਉੱਤੇ ਮੁੰਡਾ ਰਹਿੰਦਾ ਨਾ, ਉਹਨੇ ਆ ਚਿੱਠੀ ਭੇਜੀ, ਕਹਿੰਦਾ ਬਾਣੀ ਨੂੰ ਦੇ ਦੇ। ਮੈਨੂੰ ਕੀ ਪਤਾ ਸੀ ਅਦਾਲਤ ਚੋਂ ਰੋਡ ਚੁੱਕਣ ਵਾਲੀ ਦੀ ਔਲਾਦ ਵੀ ਬਾਣੀ ਤੇ ਅੱਖ ਰੱਖੀ ਕਰਦੀ ਹੈ। ਕੀ ਲਿਖਿਆ ਸੀ ਤੂੰ? ਤੋੜੇ ਨੀ ਬੈਡੀ ਪਾਪਾ ਨੂੰ ਚਿੱਠੀ ਦੇ ਕੇ ਗਿਆ। ਤੇਰਾ ਬਾਪੂ ਕੁੱਟੂਗਾ? ਨਾ ਨਾ, ਆਰਤੀ ਉਤਾਰੂਗਾ ਤੇਰੀ। ਮੈਂ ਤੈਨੂੰ ਕਿਹਾ ਸੀ ਨਾ ਸਾਡੇ ਚ ਕੁਛ ਨੀ ਹੈ, ਪਰ ਤੈਨੂੰ ਸਮਝ ਨਹੀਂ ਆਉਂਦਾ ਨਾ, ਤੂੰ ਬਣਾਤੇ ਹੁਣੇ ਦਿਲ ਜੇ। ਨਹੀਂ, ਮੈਂ ਪ੍ਰਪੋਜ਼ ਨਹੀਂ ਕੀਤਾ। ਹੋਰ ਕੀ, ਫੀਸ ਮਾਫੀ ਦੀ ਅਰਜ਼ੀ ਲਿਖੀ ਸੀ ਤੂੰ? ਮੈਨੂੰ ਸਮਝ ਨਹੀਂ ਆਉਂਦਾ, ਤੂੰ ਮੈਨੂੰ ਸੱਦ ਕੇ ਸਿੱਧਾ ਸਿੱਧਾ ਨਹੀਂ ਕਹਿ ਸਕਦਾ ਸੀ, ਲਿਖਣ ਦੀ ਕੀ ਲੋੜ ਸੀ? ਮੈਨੂੰ ਵਕੀਲ ਨੇ ਕਿਹਾ ਸੀ। ਅੰਕਲ ਉਹ ਕਿਹਾ ਪਾਣੀ ਥੱਲੇ ਵਗ ਜਾ, ਤੇਰਾ ਬੁੜਾ ਆ ਜਾਊਗਾ। ਉਹ ਥਾਣੇ ਕਿਹਾ ਰਿਪੋਰਟ ਲਾਉਣ ਡਿਊਟੀ ਤੇ। ਡਿਊਟੀ ਕੀ ਪਾਪਾ? ਪੁਲਿਸ ਚ। ਹਾਏ ਬਾਨੀ, ਤੇਰਾ ਬੜਾ ਮੈਂ ਤਾਂ ਭੁੱਖੀ ਦਾ ਕੇਸ ਤਾਂ ਨਹੀਂ ਪਾ ਦੂਗਾ। ਤੂੰ ਕਿੰਨਾ ਮੀਨ ਆ। ਆਈ ਮੰਮਾ, ਹੁਣ ਜੇ ਛੇਤੀ ਛੇਤੀ ਚ ਪਾਪਾ ਨੇ ਕੋਈ ਵੀ ਏਰਾ ਗੇਰਾ ਮੁੰਡਾ ਮੇਰੇ ਗੱਲ ਪਾਤਾ, ਮੈਂ ਤੈਨੂੰ ਛੱਡਣਾ ਨਹੀਂ, ਲਿਖਣ ਜੋਗਾ ਵੀ ਨਹੀਂ ਛੱਡਣਾ। ਪਿੰਡ ਪੱਛ ਲਈਏ? ਨਹੀਂ, ਉਹ ਤੇਰੀ ਮੈਂ ਪਾ ਇਹਨੂੰ ਉਹ ਬੱਚੇ ਜਾਣਾ, ਵਕੀਲ ਕਿੱਥੇ ਜਾਣਾ? ਘਰ ਹੀ ਮਤਲਬ ਜੰਗਲ 'ਚ ਨੱਚਦਾ ਮੋਰ ਕਿਹਨੇ ਵੇਖਿਆ? ਉੱਥੇ ਸਾਰੇ ਮੁਹੱਲੇ ਦੇ ਸਾਹਮਣੇ ਗਲੀ 'ਚ ਕੱਢ ਕੇ ਕੁੱਟੂਗਾ। ਭਾਬੀ ਨੇ ਪਿੰਡ ਵੀ ਦੱਸਣਾ ਯਾਰ, ਬਾਅਦ 'ਚ ਵਿਚਾਲੀਆਂ ਤਾਂ ਪੈਂਟਾਂ ਵੀ ਦੋ ਪਾਈਆਂ। ਮਾਰਿਆ ਰੱਖੇ ਸੁੱਖ। ਉਹ ਹਾਂ ਬਈ, ਕਿੱਧਰ? ਐਸ ਐਸ ਸਾਹਿਬ ਨੂੰ ਮਿਲਣਾ ਜੀ। ਤੂੰ ਸਿੱਧਾ ਹੀ ਮੂੰਹ ਚੱਕਿਆ, ਸਾਹਿਬ ਦਾ ਜਵਾਈ ਲੱਗਦਾ। ਨਹੀਂ ਬਈ, ਇਹੋ ਜਿਹੀ ਨਹੀਂ ਕੋਈ ਗੱਲ, ਉਹ ਜਸਟ ਫਰੈਂਡ ਹੀ ਆ ਜੀ। ਕੋਈ ਕੋਈ ਨਾ ਬਹੁਤ, ਚੱਲ ਦੱਸਦੇ ਤੈਨੂੰ ਅੱਜ ਕੀ ਕਰੋਗੇ ਬਈ। ਕੋਈ ਨਾ ਦੱਸਦੇ ਹਾਂ ਜੀ। ਇਹ ਕਹਿੰਦਾ ਮੈਂ ਜਨਾਬ ਦੀ ਕੁੜੀ ਦਾ ਫਰੈਂਡ ਆ, ਹੁਕਮ ਹੋਵੇ ਤਾਂ ਚੜਾ ਪੱਟੇ ਤੇ ਇਹਨੂੰ। ਨਹੀਂ ਅੰਕਲ ਜੀ, ਪਲੀਜ਼ ਮੇਰੀ ਗੱਲ ਸੁਣ ਲਓ ਜੀ, ਮੈਂ ਇਹੋ ਜਿਹਾ ਮੁੰਡਾ ਨਹੀਂ ਗਾ ਜੀ। ਅੰਕਲ ਜੀ ਮੈਂ ਮੰਨਦਾ ਜੀ ਚਿੱਠੀ ਮੈਂ ਲਿਖੀ ਹੈ ਜੀ, ਪਰ ਮੈਂ ਕੁਝ ਵੀ ਗਲਤ ਮਤਲਬ ਨਹੀਂ ਲਿਖਿਆ ਜੀ, ਬਸ ਜਸਟ ਐਜ਼ ਏ ਫਰੈਂਡ। ਮੈਂ ਸਮਝ ਇਹ ਵੀ ਲਿਖਿਆ ਜੀ ਵੀ ਮਾਂ ਪਿਓ ਤੋਂ ਵੱਧ ਕੇ ਕੁਝ ਨਹੀਂ ਹੁੰਦਾ। ਮੇਰੇ ਘਰ ਆਉਣ ਤੋਂ ਪਹਿਲਾਂ ਘਰ ਬਦਲ ਲੈ। ਜੀ ਅੰਕਲ ਜੀ। ਜਾ ਜਾਵਾਂ ਜੀ? ਇੱਕ ਗੱਲ ਹੋਰ। ਹਾਂਜੀ, ਨਹੀਂ ਮਿਲਦਾ ਜੀ ਅੱਗੇ ਤੋਂ। ਪਿਓ ਸੀ ਕੁਛ ਨਾ, ਦੂਰ ਦੀ ਗੱਲ ਨਹੀਂ ਤੇ ਗਾਲ ਵੀ ਨਹੀਂ ਕੱਢੀ। ਜਿੱਥੇ ਪਿੰਡ ਹੁੰਦਾ ਨਾ, ਪਹਿਲਾਂ ਤਾਂ ਕੁੜੀ ਦੇ ਪਿਓ ਨੇ ਲੱਤਾਂ ਤੋੜਨੀਆਂ ਸੀ, ਫਿਰ ਸਾਰੇ ਪਿੰਡ ਵਾਲਿਆਂ ਨੇ ਝੰਬਣਾ ਸੀ। ਪੜਾ ਲਿਖਦਾ ਆਟੋ ਲੈਣ ਚੱਲਿਆ ਜੀ। ਚਲੋ ਲਾਓ ਰੋਟੀ ਆਪਾਂ ਖਾਈਏ। ਡਿਨਰ ਤਾਂ ਮੰਮੀ ਨੇ ਬਣਾਇਆ ਨਹੀਂ। ਹੈ? ਕੀ ਗੱਲ ਹੋ ਗਈ? ਬਸ ਮੈਂ ਕਿਹਾ ਅੱਜ ਕਿੰਨੇ ਖਾਣੀ ਰੋਟੀ।
ਲੈ ਦੱਸ ਕਿਸੇ ਸ਼ਲਾਰੂ ਜੇ ਜਵਾਕ ਨੇ ਚਿੱਠੀ ਕੀ ਫੜਾਤੀ ਇਹਦੇ ਵਿੱਚ ਮੇਰੀ ਧੀ ਦਾ ਕੀ ਕਸੂਰ ਹੈ ਫਿਰ ਐ ਕਰਦੇ ਆ ਪੀਜ਼ਾ ਮੰਗਾਉਣੇ ਅੱਜ ਹੈ ਆ ਗਿਆ ਮੈਂ ਬਸ ਲੱਗ ਗਈ ਤੈਨੂੰ ਵੀ ਹਵਾ ਚੰਡੀਗੜ੍ਹ ਦੀ ਹੁਣ ਤੂੰ ਆਪ ਕਮਰਾ ਲੱਭੇਗਾ ਆਹੋ ਬਣਾ ਲਈ ਹੋਣੀ ਸਹੇਲੀ ਕੋਈ ਕਰੋ ਮਾਂ ਬਾਪ ਦੇ ਪੈਸੇ ਦੀ ਬਰਬਾਦੀ ਆ ਜਿਹੜੀ ਤੂੰ ਬੰਟੀ ਦੇ ਦੰਦੀ ਵੱਡੀ ਆ ਨਾ ਸਭ ਦੱਸ ਤੂੰ ਮੈਂ ਟੀਟੂ ਭਾਈ ਸਾਹਿਬ ਨੂੰ ਦੇਖ ਲਈ ਤੂੰ ਮੀਂਹ ਤਾਂ ਦੂਰ ਉਹਨਾਂ ਦਿਨਾਂ 'ਚ ਬੱਦਲ ਵੀ ਨਹੀਂ ਸੀ ਮੈਂ ਦੱਬ ਕੇ ਖਾਂਦਾ ਸੀ ਰੱਜ ਕੇ ਸੌਂਦਾ ਸੀ ਜੋ ਬਾਣੀ ਨੇ ਦੱਸਿਆ ਸੀ ਪਿਆਰ ਬਾਰੇ ਉਹ ਜਿਹਾ ਮੇਰੇ ਨਾਲ ਕੁਝ ਵੀ ਨਹੀਂ ਸੀ ਹੋਇਆ ਪਰ ਮੈਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਸੀ ਮੈਨੂੰ ਪਤਾ ਸੀ ਵੀ ਮੇਰਾ ਕੰਮ ਹੋ ਗਿਆ ਕਿਉਂਕਿ ਮੇਰੇ ਨਾਲ ਇੱਕ ਅਜੀਬ ਜਿਹੀ ਚੀਜ਼ ਹੋਈ ਮੈਂ ਕੁਝ ਵੀ ਕਰਦਾ ਸੀ ਮੈਨੂੰ ਲੱਗਦਾ ਸੀ ਵੀ ਮੈਂ ਉਸੇ ਛੱਤ 'ਤੇ ਹਾਂ ਤੋਂ ਦੂਰ ਹੋ ਕੇ ਮੈਨੂੰ ਉਹਦੇ ਨੇੜੇ ਹੋਣ ਦਾ ਅਹਿਸਾਸ ਹੋਇਆ ਲੱਗਦਾ ਅੱਜ ਕੀ ਸ਼ੁਰੂ ਹੋ ਗਈ ਜੀ ਕਰੋ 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 ਉਹ ਮੈਂ ਵੀ ਬਹੁਤ ਕੀਤੀ ਆ ਐਵੇਂ ਨੀ ਰੇੜੀਆਂ ਲੱਗੀਆਂ ਨਹੀਂ ਤਾਂ ਕੁਛ ਬਣ ਨਾ ਗਏ ਹੁੰਦੇ ਅਸਾ ਤੈਨੂੰ ਮੈਂ ਉਹ ਬਾਈ ਤੂੰ ਨਾ ਲਈ ਤੂੰ ਪੈਂਚਰਾਂ ਦੀ ਦੁਕਾਨ ਖੋਲ ਲਈ ਤੂੰ ਇੱਥੇ ਐਦਾਂ ਕਰ ਇੱਕ ਪਲੇਟ ਹੋਰ ਲਾ ਦੇ ਪਾਣੀ ਮਿਕਸ ਤੂੰ ਮੇਰਾ ਪਿੱਛਾ ਕਿਉਂ ਕਰ ਰਿਹਾ ਸਭ ਦਿਖ ਰਿਹਾ ਮੈਨੂੰ ਮੈਨੂੰ ਵੀ ਪਤਾ ਤੈਨੂੰ ਸਭ ਦਿਖ ਰਿਹਾ ਫਿਰ ਬੋਲਦੀ ਕਿਉਂ ਨਹੀਂ ਤੂੰ ਬੋਲਿਆ ਇੱਕ ਮਿੰਟ ਗੱਲ ਤਾਂ ਸੁਣ ਲਾ ਯਾਰ ਓ ਹੈਲੋ ਆਰਡਰ ਰੈਡੀ ਮਸਟ ਪੇ ਓ ਨੋ ਨੋ ਪ੍ਰੋਬਲਮ ਈਜ਼ੀ ਈਜ਼ੀ ਬਾਨੀ ਗੱਲ ਤਾਂ ਸੁਣ ਲਾ ਯਾਰ ਸੱਚੀ ਲਵ ਯੂ ਨਹੀਂ ਸੀ ਲਿਖਿਆ ਯਾਰ ਤੂੰ ਆਪ ਸੋਚ ਵੀ ਮੈਂ ਤੈਨੂੰ ਕਿਉਂ ਪਸੰਦ ਕਰੂੰਗਾ ਇਹ ਜੇ ਤੇਰੇ ਚ ਕੀ ਆ ਹੈ ਤਾਂ ਬਹੁਤ ਕੁਝ ਆਦਸ ਲਿਖਿਆ ਕੀ ਸੀ ਯਾਰ ਕੁਝ ਨਹੀਂ ਬਸ ਐਵੇਂ ਤੂੰ ਦੱਸ ਤੂੰ ਕਿਉਂ ਗਲਤ ਹੋ ਗਈ ਮਾਪਿਆਂ ਤੋਂ ਵੱਧ ਕੇ ਕੁਝ ਨਹੀਂ ਹੁੰਦਾ ਪਤਾ ਗੱਲ ਲਵ ਮੇਰੇ ਜਾਂ ਅਰੇਂਜ ਮੈਰਿਜ ਦੀ ਥੋੜ੍ਹੀ ਆ ਜੇ ਇੱਕ ਬੰਦਾ ਗਲਤ ਹੋ ਗਿਆ ਤਾਂ ਮਤਲਬ ਇਹ ਥੋੜ੍ਹੀ ਵੀ ਸਾਰੀ ਗਲਤ ਹੋ ਗਈ ਠੀਕ ਨਹੀਂ ਪਿਆਰ ਤਾਂ ਕੀ ਪਿਆਰ ਤਾਂ ਦੁਬਾਰਾ ਵੀ ਹੋ ਜਾਊਗਾ ਤੂੰ ਆਪਣੇ ਆਪਣੀ ਚਾਂਸ ਤਾਂ ਦੇ ਅਸੀਂ ਅੱਠ ਤਾਂ ਜੇ ਪਾਣੀ ਦੀ ਵਾਰੀ ਨਾ ਵੀ ਹੋਵੇ ਨਾ ਤਾਂ ਛੋਲੇ ਖੰਡੇ ਆਉਂਦੇ ਹਾਂ ਵੀ ਉਹ ਆਪੇ ਮੀਂਹ ਪਾਊਗਾ ਅਤੇ ਆਪੇ ਤੋਰੂਗਾ ਤੈਨੂੰ ਤਾਂ ਰੱਬ ਤੇ ਭਰੋਸਾ ਵੀ ਬਹੁਤ ਆ ਮੀਂਹ ਨੂੰ ਪੈਣ ਦਾ ਮੌਕਾ ਤਾਂ ਦੇ ਦੇ ਕਿਹਦੇ ਤੋਂ ਲਿਖਵਾਇਆ ਤੂੰ ਤਾਂ ਨਹੀਂ ਲਿਖ ਸਕਦਾ ਆਪੇ ਲਿਖਿਆ ਮੈਂ ਹੀ ਲਿਖਿਆ ਇੰਨੀ ਜੀ ਗੱਲ ਤੇ ਪਾਪਾ ਨੇ ਤੇਰਾ ਘਰ ਬਦਲਾ ਦਿੱਤਾ ਤੂੰ ਮੈਨੂੰ ਦੱਸਿਆ ਕਿਉਂ ਨਹੀਂ ਇੰਨੀ ਸਹੀ ਚੀਜ਼ ਲਿਖੀ ਆ ਤੂੰ ਮੈਂ ਵੀ ਉਸ ਕੁੱਤੇ ਦੇ ਚੱਕਰ 'ਚ ਆਪਣੀ ਪੂਰੀ ਲਾਈਫ ਬਰਬਾਦ ਕਰਨ ਚੱਲੀ ਸੀ ਪਤਾ ਇੰਨਾ ਉਹਦੇ ਲਿਖਿਆ ਮੈਂ
ਬਹੁਤ ਵਧੀਆ ਲਿਖਿਆ। ਤਿੰਨ ਮਹੀਨੇ ਚ ਪਹਿਲੀ ਵਾਰੀ ਕੋਈ ਚੰਗੀ ਗੱਲ ਕੀਤੀ ਆ ਤੂੰ। ਥੈਂਕ ਯੂ। ਮੈਨੂੰ ਵੀ ਕਾਲ ਛੱਡ ਦੀ, ਪ੍ਰੈਸ ਕਰਾਉਣਾ ਸੀ ਮਾੜਾ ਜਿਹਾ। ਦੋ ਦਿਲ ਮਿਲ ਰਹੇ ਹੈ ਮਗਰ ਚੁੱਪ ਕੇ ਚੁੱਪ ਕੇ, ਦੋ ਦਿਲ ਆਂਟੀ ਪਤਾ ਕਿੰਨੀ ਸਵਾਦ ਰੋਟੀ ਬਣਾਉਣੀ ਤੁਸੀਂ? ਨਾ ਵੀ ਨਾ, ਆਪਣੇ ਤੋਂ ਨੀ ਇਹੋ ਜਿਹੇ ਸਵਾਦ ਤੋਂ ਬਣਾ ਰਿਹਾ ਜਾਣਾ। ਤੁਸੀਂ ਐਂ ਕਰੋ, ਆਪਦੀ ਕੁੜੀ ਨੂੰ ਇਹੋ ਜਿਹੀ ਰੋਟੀ ਬਣਾਉਣੀ ਸਿਖਾ ਦਿਓ, ਕਿਉਂਕਿ ਹੁਣ ਮੈਂ ਸਾਰੀ ਉਮਰ ਉਹਦੇ ਹੱਥਾਂ ਦੀ ਖਾਣੀਆਂ ਨੇ। ਕਿਉਂ ਕਿਤੇ ਫੇਲਣਾ ਨਾ ਮਾਰ ਦਿਓ। ਆਂਟੀ ਮੇਰੀ ਆਪਣੀ ਮਾਂ ਤਾਂ ਹੈ ਨੀ ਗੀ, ਪਰ ਮੈਂ ਸੁਣਿਆ ਵੀ ਮਾਂ ਨੂੰ ਆਪਣੇ ਬੱਚਿਆਂ ਦੀ ਖੁਸ਼ੀ ਦਾ ਪਤਾ ਲੱਗ ਜਾਂਦਾ। ਮੈਂ ਤੇ ਬਾਨੀ ਬਹੁਤ ਖੁਸ਼ ਰਹਾਂਗੇ, ਤੁਸੀਂ ਘਬਰਾਓ ਨਾ। ਮੈਂ ਸੱਚ ਸਾਹ ਨਾਲ ਗੱਲ ਕਰਕੇ ਬਾਨੀ ਨਾਲ ਗੱਲ ਕਰੂੰਗਾ, ਕਿਉਂਕਿ ਮੈਂ ਦਾਜ ਦੀ ਗੱਲ ਵੀ ਤਾਂ ਕਰਨੀ ਹੈਗੀ ਨੀ, ਦਾਜ ਲੈ ਬਿਨਾਂ ਕਿੱਥੇ ਸਰਨਾ। ਨਾਲ ਐਂ ਕਰੋ, ਲੈ ਆਓ 2000 ਰੁਪਏ ਦਾ ਨੋਟ, ਹੁਣ ਮੁੰਡੇ ਨੂੰ ਖਾਲੀ ਆ ਥੋੜ੍ਹੀ ਘਰੋਂ ਤੁਰੋਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ। ਮੈਂ ਨਾ ਲੇਕ ਤੇ ਜਾਣਾ ਹੋਣਾ ਜੀ, ਹੱਥ ਨੇ ਭੱਜਣ ਵਾਸਤੇ ਨੇ, ਢਿੱਡ ਜਾ ਗਏ ਮਾੜਾ ਤਾਂ ਕਰਕੇ। ਉਹ ਮੈਂ ਉੱਥੇ ਵੇਖਿਆ ਤੁਹਾਡੀ ਕੁੜੀ ਵੀ ਆਉਂਦੀ ਹੁੰਦੀ। ਹਾਂ, ਪਰ ਮੈਂ ਤਾਂ ਆਪਣੇ ਕੰਮ ਜਾਂਦਾ ਹੀ, ਸਿਹਤ ਕਰਕੇ ਦੱਸਣ ਆਇਆ ਸੀ, ਵੀ ਤੁਸੀਂ ਗਲਤ ਨਾ ਸਮਝ ਲਿਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ। ਤੂੰ ਇਹ ਬਾਹਾਂ ਜੀ ਕਿਉਂ ਚੜਾ ਕੇ ਰੱਖਦਾ? ਕਬਜ਼ਾ ਲੈਣ ਜਾ ਰਹੇ? ਵਹਿਲੀ ਹੈ ਵਹਿਲੀ ਤੇ ਹੋਰ ਮੈਂ ਬਾਹੂ ਹਾਂ। ਮੈਂ ਫਾੜ ਟੰਗੇ ਰੋ, ਮੈਨੂੰ ਨੀ ਘੁੱਟ ਕੇ ਰਹਿਣ ਦੀ ਆਦਤ। ਵੀਰ ਜੀ ਦੇ 10 ਰੁਪਏ, ਰੱਬ ਥੋੜੀ ਜੋੜੀ ਬਣਾਵੇ, ਤੁਹਾਨੂੰ ਸੋਹਣੇ ਸੋਹਣੇ ਜਵਾਕ ਦੇਵੇ, ਰੱਬ ਤੁਹਾਨੂੰ ਕਾਮਯਾਬੀ ਦੇਵੇ। ਲੈ ਬੇਬੇ ਰਾਜੀ ਰਹੋ। ਉਹਨੇ ਲੈ ਬਿਨਾਂ ਜਾਣਾ ਨੀ ਸੀ। ਬਾਨੀ ਤੈਨੂੰ ਪਤਾ ਤੈਨੂੰ ਮਿਲਣ ਤੋਂ ਬਾਅਦ ਮੈਂ ਕਿੰਨਾ ਬਦਲ ਗਿਆ। ਚੱਲ ਸੱਚੀ ਜਾ ਆਪਣੇ ਸਾਹਮਣੇ। ਹੁਣ ਸੋਹਣੀ ਜੀ ਗੁਰੂ ਜੀ ਕੁੜੀ ਗਈ ਆ, ਗੁਲਾਬੀ ਰੰਗ ਦਾ ਝੱਗਾ ਪਾਇਆ ਸੀ ਉਹਨੇ, ਪਿੱਛੇ ਤੋਂ ਤਾਰੇ ਬਣੇ ਹੋਏ ਸੀ, ਇੱਕ ਵੱਡਾ ਇੱਕ ਛੋਟਾ, ਕਾਲੇ ਰੰਗ ਦੇ ਬੂਟ ਪਾਏ ਹੋਏ ਸੀ, ਹੱਥ 'ਚ ਦੇ ਕੰਨਾਂ ਵਾਲਾ ਫੋਨ ਕਵਰ ਸੀ ਬੈਂਗਣੀ ਰੰਗ ਦਾ, ਮੈਂ ਦੇਖਿਆ ਉਹਨੂੰ। ਨਹੀਂ ਨਾ, ਹੋਰ ਕਿਵੇਂ ਦੇਖਣਾ ਸੀ? ਬਾਈ ਗੋਡ, ਤੂੰ ਜਵਾਂ ਹੀ ਟਿਪਿਕਲ ਹੈ ਨਾ, ਜਿਹੜਾ ਪਿੰਡਾਂ ਵਾਲੇ ਮੁੰਡੇ ਹੁੰਦੇ ਨਾ, ਗੱਭਰੂ ਕਹਿੰਦੇ ਆ ਉਹਨਾਂ ਨੂੰ। ਯਾਰ ਮੁੰਡਾ ਮੈਂ ਨਹੀਂ, ਤਾਂ ਤੂੰ ਮਜਬੂਰ ਆ। ਤੂੰ ਸੱਚੀ ਕਹਿਣਾ, ਮੈਂ ਸੱਚੀ ਬਦਲ ਗਿਆ। ਜਾ ਯਾਰ, ਨਾ ਮੰਨ। ਚੱਲ ਪੁੱਤ। ਕਰ ਚੱਲ ਪੁੱਤ। ਪੁੱਠਾ ਟੰਗ ਕੇ ਤੇਰੀਆਂ ਲੱਤਾਂ ਨਹੀਂ ਤੋੜੀਆਂ ਤਾਂ ਤੂੰ ਐਵੇਂ ਸਮਝ ਲਿਆ ਮੈਨੂੰ? ਜੀ ਮੈਂ ਜਾਣ ਕੇ ਬੁਲਾਇਆ ਤੁਹਾਨੂੰ ਇੱਥੇ, ਮੈਂ ਇਹ ਵਿਖਾਉਣਾ ਸੀ ਵੀ ਬਾਨੀ ਮੇਰੇ ਨਾਲ ਕਿੰਨੀ ਖੁਸ਼ ਆ। ਇੰਨਾ ਸੌਖਾ ਹੈ? ਅਸੀਂ ਪਸੰਦ ਕਰਦੇ ਹਾਂ ਜੀ ਇੱਕ ਦੂਜੇ ਨੂੰ। ਮੇਰੀ ਧੀ ਨੇ ਕਦੇ ਕਿਹਾ ਤੈਨੂੰ ਕੁਛ?
ਮੈਂ ਅਜੇ ਪੁੱਛਿਆ ਨਹੀਂ ਜੀ ਉਹਦੇ ਤੋਂ ਉਹਦੀ ਹਾਂ ਨਾਲੋਂ ਤੁਹਾਡੀ ਸਾਰਿਆਂ ਦੀ ਹਾਂ ਬਹੁਤ ਜ਼ਰੂਰੀ ਹੈ ਜੀ ਕੋਈ ਫਿਲਮ ਚੱਲ ਰਹੀ ਹੈ ਇੱਕ ਮਿੰਟ ਲੱਗਣਾ ਮੈਨੂੰ ਟੀਸੀ ਕਟਾ ਕੇ ਤੇਰੇ ਹੱਥ ਦੇ ਦੇਣਾ ਜ਼ਿੰਦਗੀ ਬਰਬਾਦ ਹੋ ਜਾਣੀ ਹੈ ਤੇਰੀ ਫਰਕ ਨਹੀਂ ਪੈਂਦਾ ਜੀ ਮੈਂ ਪਹਿਲਾਂ ਵੀ 2-3 ਵਾਰੀ ਫੇਲ ਹੋਇਆ ਉਹ ਟੌਪਰ ਹੈ ਪਿਆਰ ਕੋਈ 250 ਰੁਪਏ ਦੀ ਸ਼ੀਲਡ ਨਹੀਂ ਜੀ ਜਿਹੜੀ ਸਿਰਫ ਟੌਪਰਾਂ ਨੂੰ ਮਿਲ ਸਕਦੀ ਹੈ ਮੇਰਾ ਉਹ ਮਤਲਬ ਨਹੀਂ ਜੀ ਮੈਨੂੰ ਗਲਤ ਨਾ ਸਮਝਿਓ ਮੈਂ ਸਾਰਿਆਂ ਦੀ ਰਜ਼ਾਮੰਦੀ ਚਾਹੁੰਦਾ ਨਹੀਂ ਤਾਂ ਅੱਜ ਕੱਲ੍ਹ ਦੇ ਜਵਾਕ ਇੱਕ ਮਿੰਟ ਲਾਉਂਦੇ ਆ ਜੀ ਭੱਜਣ ਨੂੰ ਤਾਂ ਸਰਕਾਰ ਵੀ ਜਾ ਲੈ ਜਾ ਪਜਾ ਕੇ ਜੇ ਤੇਰੀ ਜਵਾਨੀ ਸਿਰ ਚੜ ਕੇ ਬੋਲ ਰਹੀ ਹੈ ਨਾ ਤਾਂ ਇਹ ਵੀ ਇੱਕ ਪਿਓ ਦਾ ਗਰੂਰ ਹੈ ਭੱਜਣਾ ਤਾਂ ਦੂਰ ਮੇਰੀ ਉਂਗਲ ਛਡਾ ਕੇ ਉਹਨੇ ਇੱਕ ਪਲੰਘ ਵੀ ਨਹੀਂ ਪੱਟਣੀ ਤੇਰੇ ਨਾਲ ਮੇਰਾ ਉਹ ਮਤਲਬ ਨਹੀਂ ਸੀ ਜੀ ਉਸ ਦਿਨ ਮੈਨੂੰ ਦੋ ਗੱਲਾਂ ਸਮਝ ਆਈਆਂ ਇੱਕ ਕਿ ਜਿੰਨਾ ਪਿਆਰ ਬਾਪ ਆਪਣੀ ਧੀ ਨੂੰ ਕਰ ਸਕਦਾ ਉਹਨਾਂ ਦੁਨੀਆਂ 'ਤੇ ਕੋਈ ਵੀ ਮੁੰਡਾ ਨਹੀਂ ਕਰ ਸਕਦਾ ਦੂਜਾ ਵੀ ਐਸਾ ਚੋ ਮੇਰੇ ਤੋਂ ਨਹੀਂ ਮੰਨਣਾ ਇਹ ਮੰਨੂਗਾ ਆਪਦੀ ਧੀ ਤੋਂ ਆਪਾਂ ਬਾਨੀ ਮਨਾਉਂਦੇ ਹਾਂ ਅਤੇ ਬਾਨੀ ਆਪੇ ਇਹਨੂੰ ਮਨਾ ਲਊ ਸ਼ਿਵੇ ਜੇ ਕੁੜੀ ਨੂੰ ਭਜਾ ਕੇ ਲਿਆਇਆ ਨਾ ਮੈਂ ਘਰ ਨਹੀਂ ਵੜਨ ਦੇਣਾ ਤਾਂ ਤੈਨੂੰ ਲੱਗਦਾ ਮੈਂ ਇਹ ਜਿਹਾ ਜਿਹਨੇ ਆਪਣੀ ਮਾਂ ਨੂੰ ਆਪਣੀ ਹੱਥੀਂ ਅੱਗ ਦਿੱਤੀ ਹੋਵੇ ਨਾ ਉਹਦੇ ਲਈ ਦੁਨੀਆਂ ਦੇ ਸਾਰੇ ਕੰਮ ਛੋਟੇ ਹੁੰਦੇ ਆ ਬੜੀ ਹਿੰਮਤ ਆ ਤੇਰੇ ਸ਼ਿਵੇ 'ਚ ਜਿਹਨੇ ਨਾ ਵੀ ਕਰਤੀ ਨਾ ਤਾਂ ਵੀ ਕੋਈ ਫਿਕਰ ਨਹੀਂ ਤੂੰ ਛਿੱਤਰ ਨਾ ਖਾ ਕੇ ਆਜੀ ਕਿਤੇ ਨਾਲੇ ਜੇ ਪਰਚਾ ਪੁਰਚਾ ਦਰਜ ਹੋ ਗਿਆ ਨਾ ਮੈਂ ਨਹੀਂ ਤਰੀਕਾਂ ਭੁਗਤਣੀਆਂ ਹੋਰ ਭੇਜ ਇਹਨੂੰ ਚੰਡੀਗੜ੍ਹ ਖਸਮ ਨੇ ਤਖ਼ਤ ਹਜ਼ਾਰਾ ਹੀ ਬਣਾਤਾ ਦੋ ਮਾਰੇ ਹੁੰਦੇ ਜੂ ਬਿਠਾਇਆ ਹੁੰਦਾ ਟਰੈਕਟਰ ਤੇ ਬੰਦੇ ਦਾ ਪੁੱਤ ਬਣਿਆ ਤੂੰ ਕਪੱਤੀ ਤਾਂ ਨਹੀਂ ਕਰਦੀ ਤੇਰੇ ਵਾਲੀ ਭਾਵੇਂ ਮੈਂ ਜਾਣ ਕੇ ਨਹੀਂ ਕੀਤਾ ਸੱਚੀ ਨੂੰ ਪਤਾ ਲੱਗਿਆ ਬਟ ਤੇਰੀ ਭੈਣ ਨੂੰ ਤਾਂ ਹੋਰ ਕਿੰਨੇ ਮਿਲ ਜਾਣਗੇ ਉਹਦੇ ਤਾਂ ਦੰਦ ਹੀ ਕਿੰਨੇ ਸੋਹਣੇ ਆ ਰੋਟੀ ਦੇ ਦੇ ਮੈਨੂੰ ਨਹੀਂ ਉਹਨਾਂ ਨੂੰ ਦੇਣੀ ਤੇ ਮੈਨੂੰ ਖਾ ਜਾਣਾ ਉਹਨਾਂ ਨੇ ਰਿਸ਼ਤਾ ਕਰਾਵਾਂ ਆਂਟੀ ਨਾਲ ਤੇ ਰਾਵੀ ਨਾਲ ਗੱਲ ਹੋ ਗਈ ਆ ਉਹਨਾਂ ਨੂੰ ਮੁੰਡਾ ਪਸੰਦ ਆ ਐਸ ਐਚ ਸਾਹਿਬ ਨਾਲ ਤੂੰ ਆਪੇ ਗੱਲ ਕਰ ਲਈ ਦਾਜ ਦੀ ਵੀ ਗੱਲ ਹੋ ਗਈ ਆ ਕੱਖ ਨਹੀਂ ਚਾਹੀਦਾ ਜਵਾਨੀ ਨਹੀਂ ਚਾਹੀਦੀ ਅਤੇ ਵਿਚੋਲਪਨ ਵਾਲੀ ਮੁੰਦਰੀ ਨਹੀਂ ਮੈਂ ਛੱਡਦਾ ਉਹ ਮੈਂ ਪਾਊਂਗਾ ਮੁੰਡੇ ਦੀ ਫੋਟੋ ਆ ਫੋਰਮੈਲਿਟੀ ਨਹੀਂ ਕੋਈ ਸੱਚੀ ਤੇਰੀ ਹਾਂ ਮੈਨੇ ਰੱਖਦੀ ਆ ਕਿਤੇ ਨੂੰ ਮੁੰਡਾ ਪਸੰਦ ਆ ਕਿ ਨਹੀਂ ਨਾਲੇ ਆ ਮੁੰਡੇ ਦੀ ਮਾਂ ਨੇ ਆਪਦੀ ਨੂੰਹ ਵਾਸਤੇ ਸਵੈਟਰ ਬਣਾਇਆ ਜੇ ਤੈਨੂੰ ਪਸੰਦ ਆ ਤਾਂ ਪਾ ਕੇ ਆ ਜੀ ਮੁੰਡਾ ਸਮਝ ਲੇਗਾ ਵੀ ਤੇਰੀ ਹਾਂ ਆ ਖੜ ਖੜ ਤੇ ਮੁੰਡੇ ਦਾ ਪੂਰਾ ਨਾਂ ਸ਼ਿਵਜੀਤ ਸਿੰਘ ਗਿੱਲ ਆ ਪੂਰਾ ਇਸ ਕਰਕੇ ਦੱਸ ਰਿਹਾ ਕਿਉਂਕਿ ਹੁਣ ਤੈਨੂੰ ਕਾਰਡ ਤੇ ਛਪਾਉਣਾ ਪਊਗਾ ਸ਼ਿਵੇ ਮੇਰਾ ਰੋਕਾ ਹੋ ਗਿਆ ਮੁੰਡਾ ਕੌਣ ਆ
फिर तो भी काली निकली यार तू तो। पुआ दी रिश्तेदारी चो चल मैं हुण चलदा ना, छत ते मिलना ठीक नहीं, मैं थल्ले आके मिलदा चंगा। नाले आ वधिया नहीं तेनूं मैं होर लिया दूंगा, गूढ़ा रंग लिया। मम्मी हाँ शिवे ने मैनू प्रपोज किया पुत तू आप सियानी है इस गल का कोई फायदा हो मैं हाँ नहीं करती पर शिवा चंडीगढ़ छाड़ के पिंड जा रहे मिलावा ठीक है और अपने पापा दे तो पहला आज चलिया बड़ा काम आ झूठा गुस्सा आ रहा नहीं गुस्सा कदा मैं रिस्पेक्ट करता तेरी दोस्ती थी गलती मेरी है सारी एवं फालतू फीलिंग हाँ वो ही मुंडे वाली गल तू बेवफा लुट के खा गई यह जहा कुछ नहीं मिली तू सही है अपनी जगह इंप्रेस कर रहे तू हो कितने रही तरीका तो सही लग्या की फायदा कम तो आया नहीं क्यों ब्याह खराब कराना शिदानी तू मैंने सद के हाले मेरा रोना निकल जूगा उसे पैग पुग ला के ललकारी मारते एवं पंगा पै जूगा मुंडा पसंद था तेनू SHO साहब ने खुशी पूछी तेरी सारी उम्र तो पूछी है जे एक बार नहीं भी पूछी तो की फर्क पैंदा है चलता Thank you.
मैं सच्ची कहना मैं बहुत कमीना जे अच मेरे गले लगी मैं चाके गड्डी च बिठा लेना तेरा प्यो देखूगा आले दुआले फिर नाले स्वेटर सच्ची मेरी माँ ने बनाया सी अनमोल भाभी को मेरा एड्रैस प्लीज कोरियर कर दी तेरे लिए कुछ भी नहीं पर मेरे लिए मेरा सारा कुछ आ हाँ जी दसो सत श्रीकाल जी सत श्रीकाल अमन मिलना जी केड़ी अमन बच्चे अमनदीप कौर ढिल्लों जी जंडाली तो जी थोड़ी की लगती अमन मेरे ताए तो मुंडे की साली है जी सिस्टर इन लॉ तो मेरी वधिया फ्रेंड भी है जी देख बच्चे फाइल तो थोड़ी फोटो नहीं है उत्तो तुसी फ्रेंड हो सॉरी मैं थानू मेल नहीं दे सकती मैं गल करा देना थोड़ी करे हेलो सत श्रीकाल आंटी जी सत श्रीकाल पुत्त ठीक है हाँ जी अमड़ी वार्डन मैम नाल गल करे तुसी इन्हें कह दियो हाँ करा पुत्त आ लो हेलो जी सत श्रीकाल सत श्रीकाल जी कुड़ी दे रिश्ते दी गल चल रही है इस मुंडे नाल अमनदीप कौर गार्जन आए हैं आंटी मुंडे ने पाकिड़े रंग दी बनी है बच्चे 10 बजे कॉलेज है उस तो पहला आ जाओ ठीक है जी अमन आ की ड्रेस कितने थोड़ी मैम तो भी तो आई नहीं ना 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 मैं इतना बिल्कुल अलाउ नहीं करना ड्रेस पा के आओ नाल स्वेटर भी एवं फैशन के चक्कर से नलियां लग जानगियां हेलो सत श्री अकाल पुत्र
ਹਾਂਜੀ ਆਂਟੀ ਸਤਿ ਸ਼੍ਰੀ ਅਕਾਲ ਜੀ। ਅਮਨ ਹਾਂਜੀ ਆ ਕਰੋ ਜੀ ਗੱਲ। ਹੈਲੋ। ਹਾਂ ਅਮਨ, ਬਾਲਾ ਨਾ ਬੋਲੀ, ਦੋ ਪੁੱਛੇ ਤਾਂ ਇੱਕ ਦੱਸੀ, ਤੇ ਜੇ ਨੇੜੇ ਚ ਹੋਵੇ ਨਾ ਤਾਂ ਮਨਾ ਕਰ ਦੂੰਗੀ। ਮਨਾ ਨਹੀਂ ਕਰਨਾ, ਕਈ ਵਿਆਹ ਤੋਂ ਬਾਅਦ ਤੇ ਆਇਆ ਕਰਦੇ ਹੈ। ਬੁਲਟ ਤੇ ਹੈ, ਚੰਗਾ ਮੈਂ ਬੁਲਟ ਤੇ ਦੋ ਦੋ ਕਾਰਾਂ ਖੜੀਆਂ ਕਰੇ। ਸਕੋਡਾ ਤਾਂ ਆਪਾਂ ਹੀ ਦਿੱਤੀ ਸੀ ਰਾਜਵੀਰ ਦੇ ਵਿਆਹ ਚ, ਪਰ ਜਾਣ ਕੇ ਮੋਟਰਸਾਈਕਲ ਤੇ ਆਇਆ। ਅੱਜ ਕੱਲ ਦੇ ਮੁੰਡੇ ਵੀ ਨਾ, ਪਰ ਸੁਣ, ਤੂੰ ਦੋਨੋਂ ਲੱਤਾਂ ਇੱਕ ਪਾਸੇ ਕਰਕੇ ਬੈਠੀ, ਰਿਸ਼ਤਾ ਹੋਣ ਵਾਲਾ ਪੁੱਤ, ਅਜੇ ਹੋਇਆ ਨਹੀਂ। ਚੰਗਾ ਠੀਕ ਹੈ ਮੰਮੀ, ਬਾਈ। ਉਹ ਗੱਲ ਤਾਂ ਸੁਣ, ਨਾਮ ਲਿਖ ਰਹੇ ਹੋ, ਉਹ ਉੱਥੇ ਗੁੰਬਦ ਤੇ ਲਿਖੋ। ਨਹੀਂ, ਤੁਹਾਨੂੰ ਪਤਾ ਆਪਣੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ। ਹਾਂਜੀ, ਜਾਣਦੇ ਹੋ ਮੈਨੂੰ ਗੁਰਵਿੰਦਰ ਚੀਚਾ ਜੀ ਤੇ ਚਾਚਾ ਜੀ ਦੇ ਮੁੰਡੇ ਹੋ ਤੁਸੀਂ? ਵਿਆਹ ਲਈ ਬਹੁਤ ਆ ਨਾ ਜਾਨਣ ਨੂੰ, ਤਾਂ ਵੀ ਤੁਸੀਂ ਵੀ ਇਹੀ ਜਾਣਦੇ ਹੋ ਕਿ ਮੈਂ ਤੁਹਾਡੇ ਭਰਾ ਦੀ ਸਾਲੀ ਹਾਂ, ਪਰ ਘਰ ਦੇ ਰਾਜ ਨੇ ਤੁਹਾਨੂੰ ਮੈਂ ਪਸੰਦ ਆ ਤਾਂ ਠੀਕ ਹੈ। ਇਹ ਤਾਂ 2 ਸਾਲ ਪੁਰਾਣੀ ਗੱਲ ਆ, ਮਤਲਬ ਹੁਣ ਨਹੀਂ ਕਰਦੇ ਤੁਸੀਂ ਕਰਦੇ ਨਾ? ਨਹੀਂ ਉਹ ਗੱਲ ਨਹੀਂ, ਮਤਲਬ ਤੁਹਾਨੂੰ ਭਾਬੀ ਨੇ ਮੇਰੀ ਚੰਡੀਗੜ੍ਹ ਦੀ ਕੋਈ ਵੀ ਗੱਲ ਨਹੀਂ ਦੱਸੀ। ਦੱਸੀ ਆ ਥੋੜ੍ਹੀ ਬਹੁਤ, ਫਰਕ ਨਹੀਂ ਪੈਂਦਾ। ਵਿਆਹ ਤੋਂ ਪਹਿਲਾਂ ਹੱਕ ਨਹੀਂ ਮੇਰਾ, ਪਰ ਵਿਆਹ ਤੋਂ ਬਾਅਦ ਜੇ ਸਭ ਕਰੋਗੇ ਫਿਰ ਸੋਚੂੰਗੀ ਕਿ ਪੱਖੀ ਨੂੰ ਚੁੰਨੀ ਪਾਉਣੀ ਹੈ ਜਾਂ ਨਹਿਰ 'ਚ ਛਾਲ ਮਾਰਨੀ ਹੈ। ਹਿਸਾਬ ਨਹੀਂ ਚਾਹੀਦਾ ਤੁਹਾਨੂੰ 2 ਸਾਲਾਂ ਦਾ, ਮੈਂ ਦੇਣਾ ਆ। ਇਸ ਤੋਂ ਪਹਿਲਾਂ ਤੁਹਾਨੂੰ ਹੋਰ ਕਿਤੋਂ ਕੋਈ ਗੱਲ ਪਤਾ ਲੱਗੇ ਮੈਂ ਦੱਸਣੀ ਚਾਹੁੰਦਾ ਆਪੇ। ਤੇ ਉਹ ਸਟੇਸ਼ਨ ਤੇ ਖੜੀ ਕੁੜੀ ਦਾ ਕੀ ਹੋਇਆ? ਦੋਸਤੀ ਤੇ ਪਿਆਰ ਦੀ ਕਦੇ ਬਣੀ ਨਹੀਂ, ਅਸੀਂ ਆਪਣੇ ਰਿਲੇਸ਼ਨ ਦੇ 2 ਹਿੱਸੇ ਕਰ ਲਏ। ਦੋਸਤੀ ਉਹਨੇ ਪਲੇਟਫਾਰਮ ਤੇ ਰੱਖ ਲਈ ਤੇ ਪਿਆਰ ਮੈਂ ਗੱਡੀ 'ਚ ਰੱਖ ਕੇ ਨਾਲ ਲੈ ਆਇਆ। ਤੇ ਹੁਣ ਕਿੱਥੇ ਆ ਉਹ? ਪਤਾ ਨਹੀਂ। ਅਮਨ, ਇੰਨੀਆਂ ਕੀ ਗੱਲਾਂ ਬੱਚੇ, ਕਲਾਸ ਦਾ ਟਾਈਮ ਹੋ ਗਿਆ, ਚਲੋ ਜਲਦੀ ਚਲੋ ਚਲੋ ਚਲੋ। ਚੰਗਾ ਲੱਗਿਆ ਤੁਸੀਂ ਇਹ ਸਭ ਦੱਸਿਆ, ਨਹੀਂ ਤੇ ਕੌਣ ਦੱਸਦਾ। ਚੱਲਦੀ ਹਾਂ। Thank you.
ਉਤਲਾ ਕੇ ਥੱਲੇ ਵਾਲਾ ਦੰਦ ਕਿਉਂ ਨਿਕਲਦੇ ਪਿਆ? ਲਾਟਰੀ ਲੱਗੀ ਆ? ਮੇਰੀ ਤਾਂ ਲੱਗੀ ਆ, ਤੂੰ ਤਾਂ ਯਾਰ ਪਹਿਲਾਂ ਤੋਂ ਵੀ ਹਾਰਟ ਹੋ ਗਈ। ਸ਼ਰੀਫ ਮੁੰਡੇ ਇਸ ਨਜ਼ਰ ਨਾਲ ਨਹੀਂ ਵੇਖਦੇ। ਨਹੀਂ ਯਾਰ ਮੈਂ ਸ਼ਰੀਫ ਮੁੰਡਾ, ਮੁੱਕੀ ਮਾਰ ਕੇ ਤੇਰੇ ਦੰਦ ਕੱਢ ਦੇਣੇ। ਕੱਲਾ ਹੈ, ਜਵਾਕ ਨਾਲ ਨਹੀਂ ਆਇਆ। ਵਿਆਹ ਤੋਂ ਪਹਿਲਾਂ ਅਲਾਊਡ ਨਹੀਂ ਨਾ ਜਵਾਕ। ਤੇਰੇ ਕੌਣ ਖੜਾ ਰਹਿੰਦਾ ਨਾਲ? ਸ਼ਿਵੇ ਖਾਨੇ ਕੁੰਨੇ ਤਾਂ ਆਏ ਟੁੱਟ ਜਾਂਦੇ ਆ। ਤੂੰ ਮੌਕਾ ਦਿੰਦੀ ਤੈਨੂੰ ਖੜੇ ਹੋ ਕੇ ਦਿਖਾਉਂਦੇ। ਅੱਖਾਂ ਨਾਲ ਗੱਲ ਕਰਨੀਆਂ ਬੰਦ ਕਰ, ਆਉਂਦੇ ਸ਼ੁਰੂ ਹੋ ਗਿਆ। ਬਦਲ ਗਿਆ ਤੂੰ। ਨਹੀਂ, ਇੰਨੀ ਸੋਹਣੀ ਨਰਸ ਤੇਰੇ ਕੋਲ ਦੀ ਲੰਘ ਕੇ ਗਈ, ਤੂੰ ਮੁੜ ਕੇ ਵੀ ਨਹੀਂ ਵੇਖਿਆ। ਉਹ ਗੱਲ ਨਹੀਂ, ਉਹ ਥੱਲੇ ਰਿਸੈਪਸ਼ਨ ਵਾਲੀ ਜ਼ਿਆਦਾ ਸੋਹਣੀ ਆ। ਬਦਲਤਾ ਗਿਆ ਤੂੰ, ਸ਼ਰਟ ਢੱਕ ਕੇ ਨਾ ਕਫ ਲਾਏ ਹੋਏ ਨੇ, ਕਿ ਘੁੱਟ ਕੇ ਰਹਿਣ ਦੀ ਆਦਤ ਪੈ ਗਈ ਆ। ਪਿਛਲੇ 15 ਦਿਨਾਂ ਤੋਂ ਉਹਦਾ ਖਾਣਾ ਪੀਣਾ ਬਿਲਕੁਲ ਬੰਦ ਹੈ। ਬਾਣੀ ਦੀਆਂ ਦੋਵੇਂ ਕਿਡਨੀਆਂ ਡੈਮੇਜ ਹੋ ਚੁੱਕੀਆਂ। ਕਿਡਨੀ ਟ੍ਰਾਂਸਪਲਾਂਟ ਪੋਸੀਬਲ ਹੈ, ਪਰ ਉਹਦੇ ਇੰਟੈਸਟਾਈਨ ਤੇ ਲਿਵਰ 'ਚ ਬਹੁਤ ਜ਼ਿਆਦਾ ਇਨਫੈਕਸ਼ਨ ਹੈ ਜਿਹਨੂੰ ਉਹ ਰਿਕਵਰੀ ਨਹੀਂ ਕਰ ਰਹੀ। ਅਸੀਂ ਪਿਛਲੇ 1 ਸਾਲ ਤੋਂ ਦੇਖ ਰਹੇ ਹਾਂ, ਕੋਈ ਇੰਪਰੂਵਮੈਂਟ ਨਹੀਂ। ਬੜਾ ਆਸਾਨ ਹੁੰਦਾ ਸਾਡੇ ਵਾਸਤੇ ਇਹ ਕਹਿਣਾ ਕਿ ਇਹਨੂੰ ਘਰ ਲੈ ਜਾਓ, ਪਰ ਉਹਦੀ ਹਿੰਮਤ ਦੇਖ ਕੇ ਸਾਡਾ ਵੀ ਉਮੀਦ ਛੱਡਣ 'ਤੇ ਜੀ ਨਹੀਂ ਕਰਦਾ। ਏਅਰਪੋਰਟਸ ਦੇਖੋ, ਇਹ ਨਹੀਂ ਸਮਝ ਆਉਂਦੀ ਕਿ ਉਹ ਅੱਜ ਤੱਕ ਜਿਉਂਦੀ ਕਿਸ ਤਰ੍ਹਾਂ ਹੈ। ਅਦਰਵਾਈਜ਼ ਇਸ ਕੰਡੀਸ਼ਨ 'ਚ ਤਾਂ ਲੋਕ ਹੋਸ਼ 'ਚ ਵੀ ਨਹੀਂ ਹੁੰਦੇ, ਅਤੇ ਇਹ ਗੱਲਾਂ ਕਰ ਰਹੀ ਹੈ। ਸੱਚ ਆਖਾਂ, ਅਸੀਂ ਨਹੀਂ, ਕੋਈ ਮਿਰਕਲ ਹੈ ਜਿਹਨੇ ਇਹਨੂੰ ਅੱਜ ਤੱਕ ਜਿਉਂਦਾ ਰੱਖਿਆ ਹੋਇਆ। ਬਾਣੀ ਠੀਕ ਹੋ ਜਾਊਗੀ ਨਾ? ਕੀ ਹੋਇਆ ਉਹਨੂੰ? ਠੀਕ ਤਾਂ ਹੈਗੀ ਆ, ਐਵੇਂ ਮਛਲੀ ਕੰਮ ਕਰਨ ਦੀ ਮਾਰੀ ਬਹਾਨਾ ਮਾਰ ਕੇ ਬੈਠੀ ਆ। ਪਾਪਾ ਤਾਂ ਕਹਿੰਦੇ ਹੁਣ ਉਹ ਥੋੜੇ ਦਿਨ ਹੀ ਆ ਬਸ। ਯਾਰ ਤੁਸੀਂ ਢੰਗ ਦੇ ਬੰਦੇ ਨੂੰ ਪਿਓ ਨਹੀਂ ਸੀ ਬਣਾ ਸਕਦੇ? ਬਾਹਰ ਤਾਂ ਡਰਾਉਣਾ ਹੀ ਡਰਾਉਣਾ, ਘਰੇ ਵੀ ਜਵਾਕਾਂ ਨੂੰ ਡਰਾ ਕੇ ਰੱਖਦੇ ਆ। ਲਾਹ ਜੋ ਜੂਗਾ, ਨਿੱਖੀ ਬਿਮਾਰੀ ਆ, ਠੀਕ ਹੋ ਜੂਗੀ, ਕਮਲੀ ਜੀ ਨਾ ਹੋਵੇ। ਚਲ ਹੱਸ ਕੇ ਫਿਰ ਸਮਾਈਲ ਕਰ, ਦੰਦਿਆਂ ਵਿਚ ਕੀੜਾ ਤਾਂ ਲੱਗਾ। ਆ ਜਾ। ਤੁਸੀਂ ਜਾਓ, ਮੈਂ ਹੈਗਾ ਇੱਥੇ, ਤੜਕੇ ਪਰੌਂਠੇ ਲੈ ਕੇ ਆ ਜਾਓ। ਦਵਾਈ ਦਿੱਤੀ ਹੈ, ਅੱਖ ਲੱਗੀ ਹੋਈ ਹੈ, ਤੁਸੀਂ ਜਗਾਇਓ ਨਾ ਉਹਨੂੰ, ਨਹੀਂ ਤਾਂ ਫਿਰ ਸਾਰੀ ਰਾਤ ਔਖੀ ਹੋਊਗੀ। ਠੀਕ ਹੈ,
ਕੀ ਆ? ਸਾਲ ਇੰਝ ਦਿੱਕਤ ਆਉਂਦੀ ਹੈ। ਦਿੱਕਤ ਆਉਂਦੀ ਹੈ ਤੈਨੂੰ ਵੱਡੀ ਵਾਲੀ ਜਾਬਤ ਨੂੰ? ਡਾਕਟਰ ਤਾਂ ਕਹਿੰਦੇ ਤੂੰ ਬਚਣਾ ਨਹੀਂ, ਫੇਰ ਕਿਉਂ ਫਾਹੇ ਟੰਗੀ ਆ? ਸਰ ਕੀ ਕਰ ਰਹੇ ਹੋ ਤੁਸੀਂ? ਕੀ ਆ? ਕੁਝ ਨਹੀਂ ਹੋਇਆ, ਖੜ ਜਾ, ਕੁਝ ਨਹੀਂ ਹੋਇਆ। ਦੋ ਸਾਲਾਂ ਬਾਅਦ ਟੱਕ ਰਿਹਾ ਸੀ, ਪਤਾ ਪਤਾ ਕਿੰਨੀਆਂ ਗੱਲਾਂ ਇਕੱਠੀਆਂ ਹੋਈ ਫਿਰਦੀਆਂ। ਇਹ ਤਾਂ ਕੀ ਪਤਾ ਕੱਲ ਨੂੰ ਟਾਕਾ ਬੋਲ ਜੇ, ਮੈਨੂੰ ਫਰੇਵਾ ਹੋ ਜਾਣਾ ਇੱਥੇ ਖੜੇ ਨੂੰ। ਪਰ ਨਹੀਂ, ਕੀ ਨਹੀਂ ਹੁੰਦਾ, ਦੋ ਮਿੰਟ ਕੁਰਸੀ 'ਤੇ ਬਹਿ। ਬਈ ਆ ਜਾ ਬਹਿ ਜਾ, ਮੰਨੀ ਦਿੰਦੀ ਗੱਲ, ਕੁਝ ਨਹੀਂ ਹੁੰਦਾ, ਇੱਥੇ ਬਹਿ ਦੋ ਮਿੰਟ, ਬੈਠ ਤੇ ਆ ਲੈ, ਮੈਨੂੰ ਹੱਥ 'ਚ ਫੜ ਲੈਣਾ, ਜਦੋਂ ਮਰ ਲੱਗੀ ਮੈਂ ਝੱਟ ਲਾ ਦੂੰਗਾ ਮੂੰਹ 'ਤੇ, ਇੱਥੇ ਲਾਈ ਦੇਣਾ। ਹਾਲੇ ਗੱਲ ਸੁਣ ਲਾ ਮੇਰੀ, ਜੇ ਮਰ ਮਰਾ ਗਈ ਨਾ ਸਿੱਧੀ ਉੱਤੇ ਨੂੰ ਹੋਲੀ, ਇੱਥੇ ਭੂਤ ਬਣ ਕੇ ਨਾ ਘੁੰਮਦੀ ਫਿਰੀ, ਨਾਲੇ ਮੇਰੇ ਪਿੱਛੇ ਤਾਂ ਜਮਾ ਨਹੀਂ ਆਉਣਾ। ਸਾਡੇ ਪਿੰਡ ਬਾਬਾ ਪੜ ਕੇ ਬੋਤਲ 'ਚ ਪਾ ਲੈਂਦਾ, ਫਿਰ ਨਾ ਕਹਿੰਦਾ ਦੱਸਿਆ ਨੀ, ਸਮਝ ਆ ਗਈ? ਐਡੀ ਕੁ ਨਿੱਕੀ ਜਿਹੀ ਬੋਤਲ ਹੋਣੀ ਆ ਤੇ ਵਿੱਚ ਨਿੱਕੀ ਜਿਹੀ ਹੋਣੀ ਤੂੰ, ਤੇ ਉੱਤੋਂ ਲਾ ਦੇਣਾ ਉਹਨੇ ਢੱਕਣ ਵਾਈਨ ਦੀ ਬੋਤਲ। ਅਸਲਾ ਮੈਨੂੰ ਛੇਤੀ ਕੀ ਵੇਖ ਰਿਹਾ ਸੀ ਮੇਰਾ ਪੁੱਤ? ਤੋਤੇ, ਇਹ ਜਿਹੜੇ ਲਾਲ ਪੰਗਾਂ ਵਾਲੇ ਤੋਤੇ ਹੁੰਦੇ ਆ ਨਾ, ਇਹ ਪਹਾੜੀ ਤੋਤੇ। ਆਪਣੇ ਵੀ ਹੁੰਦਾ ਸੀ ਇੱਕ, ਬਾਪੂ ਜੀ ਨੂੰ ਬੜਾ ਸ਼ੌਕ ਹੁੰਦਾ ਸੀ। ਅੱਜ ਤਾਂ ਰਿਪੋਰਟ ਵੀ ਬੜੀ ਠੀਕ ਆਈ ਹੈ, ਡਾਕਟਰ ਕਹਿ ਰਿਹਾ ਸੀ। ਤੁਹਾਡੇ ਮਨਾ ਕਰਨ ਤੋਂ ਬਾਅਦ ਵੀ ਇਹਨੂੰ ਮਿਲਣ ਗਈ ਸੀ। ਤੁਸੀਂ ਕਹਿੰਦੇ ਹੋ ਜ਼ਿੰਦਗੀ ਤੁਰੰਤ ਦਾ ਨਾ ਹੈ, ਵੱਧ ਗਈ ਸੀ ਮੈਂ ਅੱਗੇ, ਪਰ ਪਿਛਲੇ ਸਵਾ ਸਾਲ ਤੋਂ ਤਾਂ ਸਭ ਰੁੱਕ ਗਿਆ। ਬਸ ਉਹ ਰਿਪੋਰਟ ਚੰਗੇ ਹੋਣ ਦੀਆਂ ਕਹਾਣੀਆਂ, ਪ੍ਰੋਮਿਸ ਕਰਦੀਆਂ ਹਾਂ ਨਹੀਂ ਕਰਾਂਗੀ। ਬਸ ਇੱਕ ਵਾਰ ਮਿਲਣਾ ਸੀ ਉਹਨੂੰ, ਤੂੰ ਸੱਚੀ ਕਦੇ ਵੀ ਕਿਸੇ ਮੁੰਡੇ ਨਾਲ ਕੁਝ ਨਹੀਂ ਕੀਤਾ? ਮਤਲਬ ਸੱਚੀ ਪਾਰੀ ਪੂਰੀ ਤਾਂ ਕਰੀ ਹੋਣੀ ਕਿ ਨਹੀਂ? ਕੀ ਫਾਇਦਾ ਹੋਇਆ, ਕਿੰਨੀ ਸੋਹਣੀ ਬਣਾਇਆ ਰੱਬ ਨੇ, ਤੈਨੂੰ ਪਤਾ ਕਿੰਨੇ ਮੁੰਡੇ ਮਰਦੇ ਸੀ ਤੇਰੇ ਤੇ, ਕਿਸੇ ਗਰੀਬ ਦੇ ਕੰਮ ਆ ਜਾਂਦੀ। ਨਾਲੇ ਮੈਂ ਡਾਕਟਰ ਨੂੰ ਮਿਲਿਆ ਸੀ ਅੱਜ, ਕਹਿੰਦਾ ਕਿਸੇ ਵੇਲੇ ਪਟਾਕਾ ਪੈ ਸਕਦਾ, ਇਹਦਾ ਲੈ ਜਾਓ ਇਹਨੂੰ। ਚੱਲ ਕਿਸੇ ਦੀ ਛੱਡ, ਤੂੰ ਤਾਂ ਕੁਛ ਨਾ ਕੁਛ ਫੀਲ ਕਰਕੇ ਜਾਂਦੀ, ਉਹਦਾ ਕਿੰਨਾ ਨਜ਼ਾਰਾ ਆਉਂਦਾ, ਫੀਲ ਕਰ ਸਕਦੇ ਆ ਪਤਾ। ਮੈਂ ਤਿਆਰ ਹਾਂ ਤੇਰੇ ਲਈ, ਇੰਨਾ ਕੁਛ ਤਾਂ ਕਰ ਹੀ ਸਕਦਾ ਕਿ ਨਹੀਂ, ਆੜੀਆਂ ਤੂੰ ਮੇਰੀ। ਸ਼ਿਵੇ ਤੂੰ ਪਾਗਲ ਹੋ ਗਿਆ, ਕੁਛ ਨਹੀਂ ਹੋਇਆ, ਸ਼ਿਵੇ ਕੋਈ ਆ ਚੁੱਕਾ, ਕੋਈ ਨਹੀਂ ਆਉਂਦਾ। ਤੂੰ ਤਾਂ ਕਿਸੇ ਬੰਦੇ ਨਾਲ ਪੈ ਕੇ ਵੀ ਦੇਖਿਆ ਹੋਣਾ, ਪਰਨ ਹੋ ਜਾ ਸ਼ਿਵੇ ਤੂੰ ਕੋਲ ਪੀ ਥੋੜੀ ਚੱਲਿਆ ਤਰਾ ਗਲੂਕੋਸ਼, ਮੈਂ ਲਾਲਚੀ ਔਰਤ ਮੈਂ, ਠੀਕ ਆ
ਜੇ ਪਾਪਾ ਆ ਕੇ ਨਾ ਬਹੁਤ ਕੁੱਟਣਗੇ ਕਿਤੇ ਨਹੀਂ ਆਉਂਦੇ ਪਾਪਾ ਪਾਪਾ ਠਾਣੇ ਗਏ ਆ ਤੈਨੂੰ ਵੀ ਤਾਂ ਪਤਾ ਲੱਗੇ ਬੰਦੇ ਦੇ ਮੋਢੇ ਦੇ ਸਿਰ ਰੱਖ ਕੇ ਸੌਂਦਾ ਕਿੰਨਾ ਨਜ਼ਾਰਾ ਆਉਂਦਾ ਲੱਤ ਰੱਖ ਉੱਤੇ ਰੱਖ ਲਾ ਰੱਖ ਸਰ ਲੈ ਆਉਂਦਾ ਨਜ਼ਾਰਾ ਮੈਮ ਹੋ ਗਿਆ ਬੰਦੇ ਤਾਂ ਸੁਣੇ ਸੀ ਪਿਆਰ ਦੇ ਦੁਸ਼ਮਣ ਪਰ ਨਰਸਾਂ ਵੀ ਹੁੰਦੀਆਂ ਨੇ ਇਹ ਪਹਿਲੀ ਵਾਰੀ ਦੇਖਿਆ ਮੈਂ ਅਤੇ ਤੂੰ ਜੈਲ ਚ ਫੀਲ ਕਰਦੀ ਹੈ ਮੈਂ ਤੈਨੂੰ ਪਿਆਰ ਕਰਦਾ ਤਾਂ ਕਰਕੇ ਵਧੀਆ ਆਉਂਦਾ ਨੀ ਯਾਰ ਫੇਰ ਹੋਈ ਜਾਨੀ ਹੈ ਲੱਤ ਚੱਕਣ ਵਾਲੇ ਭਾਰੀ ਹੈ ਚੂਹੀ ਜੇ ਤੇਰੀ ਚੱਕ ਇਹਨੂੰ ਅਸੀਂ ਤੂੰ ਜਾਣਾ ਹੀ ਨੀ ਮਰਨ ਦਿੰਦਾ ਬਚ ਕਰ ਹੁਣ ਬੇਟੀ ਤੂੰ ਪੀਲਰ ਰੱਬ ਹੀ ਨਿਕਲਿਆ ਪਿਆ ਲੋਕਾਂ ਦਾ ਲੱਗਿਆ ਇੱਥੇ ਚਿੱਤਰਕਾਰੀ ਕਰਨ
ਸਾਡੇ ਨਾਲ ਤੋਂ ਤੇ ਚੰਗੇ ਹੋ ਗਏ ਹੋਣਾ। ਹੋਰ ਸੁਣਾ, ਤੂੰ ਸੁਣਾ ਦੇ ਕੁਛ। ਕੀ ਸੁਣਨਾ? ਸਿੱਧੂ ਮੂਸੇਵਾਲਾ ਤਾਂ ਤੂੰ ਹੈ ਨਹੀਂ ਜਿਹੜਾ ਗਾਣਾ ਸੁਣਾਏਗਾ, ਬਕਵਾਸ ਹੀ ਸੁਣਾ ਦੇ। ਲੈ ਗਾਣਾ ਆਉਂਦਾ ਮੈਨੂੰ ਸੁਣਾਵਾ। ਹੱਗ ਦੇ ਕਲੀਆਂ ਦੇ ਵਾਂਗ ਮਸਕਾਉਂਦੀ ਸੈਂ, ਸਾਡੇ ਰਾਹਾਂ ਵਿੱਚ ਨੈਣ ਤੂੰ ਵਿਛਾਉਂਦੀ ਸੈਂ, ਅੱਜ ਤੋੜ ਗਈ ਪਿਆਰ ਦੀਆਂ ਤੰਦਾਂ, ਤੇ ਫੁੱਲਾਂ ਜੇ ਹਜ਼ਾਰ ਰੋਲ ਕੇ ਫਿਰ ਕੰਡਿਆਂ 'ਚ ਲੱਭਦੀ ਸੁਗੰਧਾਂ। ਹੋਰ ਸੁਣਾਵਾ। ਸਾਡਾ ਪਿਆਰ ਬਗੀਚਾ ਉਜੜ ਗਿਆ, ਸਾਡਾ ਪਿਆਰ ਬਗੀਚਾ ਉਜੜ ਗਿਆ, ਤੂੰ ਕਿੱਥੇ ਮਹਿਕ ਖੰਡਾਉਣੀ ਐ, ਨਹੀਂ ਤੂੰ ਕਰਮਾ ਮਾਰੇ ਆਸ਼ਿਕ ਨੂੰ, ਨਹੀਂ ਤੂੰ ਅੱਜ ਵੀ ਚੇਤੇ ਆਉਣੀ ਐ। ਹੋਰ ਸੁਣਾਵਾ, ਹੋਰ ਵੀ ਆਉਂਦੇ ਮੈਨੂੰ। ਤੂੰ ਛੱਡ ਕੇ ਤੁਰ ਆਈ, ਤੇਰੇ ਤੇ ਆਸ਼ਿਕ ਸੀ ਜੋ ਚਿਰ ਦਾ, ਗਲ ਪਾਟੇ ਲੀੜੇ ਨੀ ਵਿਆਹ ਵਿੱਚ ਪਾਗਲ ਹੋਇਆ ਫਿਰਦਾ, ਨਾ ਤੇਰਾ ਜਪਦਾ ਨੀ ਮੁੰਡੇ ਤੇ ਇਸ਼ਕ ਹੋ ਗਿਆ ਪਾਰੂ, ਤੇਰੇ ਗਮ ਵਿੱਚ ਨੀ ਕੁੜੀਏ ਲੱਗ ਗਿਆ ਪੀਣ ਨਿਵਾਣਾ ਦਾਰੂ। ਕਿਉਂ ਮੰਨਦੇ ਮੇਰੇ? ਹੁਣ ਤਾਂ ਕਰਦੇ ਹਾਂ। ਤੂੰ ਆਪ ਹੀ ਤਾਂ ਕਹਿੰਦਾ ਮੈਂ ਮਰ ਜਾਣਾ 10-15 ਦਿਨਾਂ 'ਚ, ਫਿਰ ਕੀ ਕਰੇਗਾ ਹਾਂ ਕਰਾ ਕੇ? ਫਿਰ ਕੀ ਆ, ਮੇਰੀ ਅੱਖ ਤਾਂ ਚੰਡੀਗੜ੍ਹ ਵਾਲੇ ਫਲੈਟ 'ਤੇ ਹੈ, ਤੁਸੀਂ ਤੀ ਕਰਾ ਦੇ ਮੇਰੇ ਨਾਲ, ਕਰਾ ਦੇ ਯਾਰ। ਜੇ ਮੈਂ ਤੈਨੂੰ ਹਾਂ ਕਰ ਵੀ ਦਿੰਦੀ ਸਾਡੇ ਲਈ ਬਰਬਾਦ ਹੀ ਹੋਣੀ ਸੀ। ਤੂੰ ਵੀ ਹੈ ਫਿਰ, ਆਪ ਤਾਂ ਭੁੱਖਾ ਮਰਨਾ ਹੀ ਸੀ, ਮੈਨੂੰ ਵੀ ਮਾਰਦਾ। ਬਰਬਾਦ ਕਿਉਂ ਹੋਣੀ ਸੀ, ਬਸ ਥੋੜੀ ਜੱਡ ਹੋਣੀ ਸੀ। ਲਓ ਜੀ ਚਾਹ ਪੀ ਲਓ, ਤੁਹਾਡਾ ਆਫਿਸ ਦਾ ਟਾਈਮ ਹੋ ਗਿਆ। ਚਾਹ ਹੁਣ ਮੈਂ ਅੱਜ ਵੀ ਲੇਟ ਹੋ ਜਾਣਾ, ਵੇਲੜ ਜਾ। ਚਲੋ ਚਲੋ ਚਲੋ, ਛੇਤੀ ਕਰਨ ਚ ਘੰਟਾ ਲਾ ਦੂ। ਬੈਠੋ ਬੈਠੋ ਬੈਠੋ, ਛੇਤੀ ਬਹਿ ਜਾਓ। ਅੱਜ ਮੈਂ ਤਰੀ ਵਾਲੇ ਛੋਲੇ ਬਣਾਇਆ, ਟਿਫਨ ਨਾਲ ਡੇਢਾ ਕਰੇ ਡੋਲੀ ਜਾਣੇ, ਕੁਛ ਨਹੀਂ ਹੁੰਦਾ। ਜਾਣੀ ਜਨਾਨੀ ਤਾਂ ਤੇਰੀ ਭੈਣ ਵਧੀਆ ਸੀ ਭਰਜਾਈ, ਇੱਥੇ ਵਿਆਹ ਕਰਾ ਕੇ ਮੈਂ ਫਸ ਹੀ ਗਿਆ। ਐਡੇ ਵੀ ਕਿਹੜੇ ਜ਼ਰੂਰੀ ਕੰਮ ਹੋ ਗਏ, ਜਨਾਨੀ ਇੱਕ ਅੱਧਾ ਫੋਨ ਫਾਨ ਕਰ ਹੀ ਲੈਂਦੀ ਕਿ ਨਹੀਂ? ਆ ਗਈ ਮੇਰੀ ਧੀ। ਹਾਂਜੀ, ਆ ਜਾਓ ਮੇਰੇ ਬੱਚੇ, ਆ ਜਾਓ ਆ ਜਾਓ ਆ ਜਾਓ। ਸ਼ਿਵੇ, ਓ ਸ਼ਿਵੇ। ਹਾਂ, ਬਹੁਤ ਪਾਣੀ ਪਲਾਤੀ ਇਹਨੂੰ, ਥੱਕੀ ਆਈ ਹੋਣੀ ਆ ਨੌਕਰੀ ਤੋਂ। ਮੈਨੂੰ ਕੀ ਪਾ ਨੌਕਰੀ ਦਾ, ਸਾਰਾ ਸਾਲ ਤੇ ਮੈਂ ਦੋ ਪੱਗਾਂ 'ਚ ਕੱਢਤਾ, ਅੱਗੇ ਪੜ੍ਹੀ ਲਿਖੀ ਕੁੜੀ ਆ, ਤੂੰ ਰਾਜ ਕਰੇਗਾ, ਸਵਾਹ ਕਰਨਾ ਮੈਂ ਰਾਜ। ਜਦੋਂ ਕਿਸਮਤ ਮਾੜੀ ਹੋਵੇ ਫਿਰ ਬੰਦਾ ਉੱਥੇ ਕੀ ਕਰੇ, ਜਨਾਨੀ ਕਿਤੇ ਘੁਮਾਈ ਲਿਆਉਂਦੀ ਆ ਜਾ ਕੇ। ਜਦੋਂ ਫੋਨ ਕਰਨਾ ਗੱਲਾਂ ਨਹੀਂ ਤਾਂ ਦਵਾਇਆ ਕਾਸ ਤੂੰ, ਚਲੋ ਨੀ ਐਡੀਆਂ ਤੁਸੀਂ ਮਾਂ ਦੀਆਂ ਹਜੇ ਲਿਆਉਣੀਆਂ, ਸਾਰਾ ਦਿਨ ਕਹੀਆ ਤੁਹਾਡਾ ਮੈਂ ਕਰਾਂ ਤੇ ਹੁਣੇ ਮਾਂ ਨਹੀਂ ਬਣੀਆਂ, ਕੱਲੇ ਤਾਂ ਰਾਣੀ ਤੁਸੀਂ। ਮੇਰੀ ਯਾਰ, ਤੈਨੂੰ ਤਾਂ ਬਸ ਆਪਣੇ ਜਵਾਕਾਂ ਤੋਂ ਹੀ ਕੋਈ ਜੀਵੇ ਕੋਈ ਮੇਰੇ, ਤੈਨੂੰ ਕੋਈ ਫਰਕ ਨਹੀਂ ਪੈਂਦਾ, ਤੂੰ ਮੇਰੇ ਬਹੁਤਾ ਨੇੜੇ ਨੇੜੇ ਨਾ ਹੋ, ਤੈਨੂੰ ਮੈਂ ਦੱਸਾਂ ਪਿੱਛੇ ਜਾ।
ਸਿੱਧਾ ਕੌਣ ਕਹਿੰਦੀ ਵੀ ਤੇਰਾ ਮੇਰੇ ਤੋਂ ਜੀ ਭਰ ਗਿਆ? ਮੈਨੂੰ ਸ਼ਕਲ ਤਾਂ ਵਿਖਾ ਦੇ, ਵਿਖਾ ਦੇ, ਮੈਨੂੰ ਪਤਾ ਤੈਨੂੰ ਚੰਗੇ ਲੱਗੇ, ਵਿਖਾ ਦੇ। ਸੌਂਦੀ ਸੌਂਗੀ ਹੁਣ, ਹੋਰ ਤੇ ਵਾਧੂ ਆਵਾਂ, ਅਖੇ ਸੱਤ ਕੁੜੀਆਂ ਹੋਣਗੀਆਂ, ਅਸੀਂ ਤਾਂ ਤਿੰਨ ਹੀ ਹੋਈਆਂ, ਚਾਰ ਹੋ ਰਹਿੰਦੀਆਂ। ਪੈ ਜਾ ਪੁੱਤ, ਪੈ ਜਾ ਪੁੱਤ, ਸੌਂ ਜਾ। ਆਪਣੀ ਟਿਕਟ ਕਟਾ ਤੇ ਤੁਰਦਾ ਬਣੇ ਤੂੰ। ਮੈਂ ਨਹੀਂ ਆਉਂਦਾ ਫਿਰ, ਮੈਂ ਬਾਣੀ ਨੂੰ ਤੇਰਾ ਸੱਚ ਦੱਸ ਦੇਣਾ। ਬੜਾ ਟਾਈਮ ਲੱਗਿਆ ਸ਼ਿਵੇ ਨੇ ਸਭ ਕਾਸੇ ਚੋਂ ਨਿਕਲਣ ਦੇ। ਅੱਜ ਅਸਾਂ ਮੰਗਣੀ ਕੀਤੀ ਹੈ ਔਰ ਦੋ ਮਹੀਨਿਆਂ ਨੂੰ ਵਿਆਹ ਹੈ। ਰਿਸ਼ਤੇਦਾਰੀ ਦਾ ਮਾਮਲਾ ਹੈ। ਤੁਸੀਂ ਗਲਤ ਸਮਝ ਰਹੇ ਹੋ ਸਰਦਾਰ ਸਾਹਿਬ, ਮੇਰੀ ਧੀ ਪਤਾ ਨਹੀਂ 10 ਦਿਨਾਂ ਦੀ ਕਿ 15 ਦਿਨਾਂ ਦੀ। ਮੈਂ ਆਪਣੀ ਧੀ ਨੂੰ ਨਾ ਨਹੀਂ ਕਰ ਸਕਿਆ, ਪਰ ਤੁਸੀਂ ਫਿਕਰ ਨਾ ਕਰੋ, ਤੁਹਾਡੇ ਮੁੰਡੇ ਨੂੰ ਜਿਸ ਤਰ੍ਹਾਂ ਲੈ ਕੇ ਜਾਵਾਂਗਾ ਉਸ ਤਰ੍ਹਾਂ ਛੱਡ ਕੇ ਵੀ ਜਾਵਾਂਗਾ। ਮਰ ਜੂਗੀ, ਮਰ ਜਾਂਦੇ, ਉਹ ਮੇਰੀ ਧੀ ਹੈ। ਮੈਂ ਆਪਣੀ ਧੀ ਲਈ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਨਹੀਂ ਕਰ ਸਕਦਾ। ਪਹਿਲਾਂ ਮੈਨੂੰ ਇਹ ਲੱਗਦਾ ਸੀ ਕਿ ਤੂੰ ਮੇਰੀ ਧੀ ਲਈ ਠੀਕ ਨਹੀਂ, ਪਰ ਹੁਣ ਮੈਨੂੰ ਇਹ ਪਤਾ ਹੈ ਕਿ ਮੇਰੀ ਧੀ ਤੇਰੇ ਲਈ ਠੀਕ ਨਹੀਂ। ਘਰ ਫੋਨ ਕਰਕੇ ਵਿਆਹ ਦੀ ਤਰੀਕ ਲਈ ਹਾਮੀ ਭਰ ਦੇ, ਪ੍ਰੋਮਿਸ ਮੈਂ ਬਾਣੀ ਨੂੰ ਕੁਛ ਵੀ ਨਹੀਂ ਦੱਸਦਾ। ਸ਼ਿਵੇ ਤੂੰ ਵਾਪਿਸ ਕਦੋਂ ਜਾਣਾ? ਬਹੁਤ ਦਿਨ ਹੋ ਗਏ ਤੈਨੂੰ ਆਏ ਨੂੰ, ਘਰੇ ਸਾਰੇ ਉਡੀਕਦੇ ਹੋਣੇ। ਚੰਗਾ ਹੋਇਆ ਤੂੰ ਆ ਗਿਆ, ਦਿਨ ਕੱਟਣੇ ਮੁਸ਼ਕਿਲ ਹੋ ਗਏ ਸੀ। ਤੇਰੇ ਆਉਣ ਤੋਂ ਬਾਅਦ ਤਾਂ 2 ਮਹੀਨੇ ਪਤਾ ਹੀ ਨਹੀਂ ਲੱਗੇ, ਫਿਰ ਉਹ 50 ਸੈਕਟਰ ਵਾਲੀ ਲਾਈਫ 'ਚ ਹੋਈ ਹਾਂ ਮੈਂ।
ਹੁਣ ਵਿਆਹ ਕਰਾ ਲਾ ਤੂੰ, ਬੁੱਢਾ ਹੋ ਜਾਣਾ ਫਿਰ ਕਿਸੇ ਨੇ ਆਪਣੀ ਕੁੜੀ ਨਹੀਂ ਦੇਣੀ ਤੈਨੂੰ। ਨਰਸ ਨਾਲ ਗੱਲ ਕਰ, ਬਹੁਤ ਸੋਹਣੀ ਆ। ਸੋਹਣੀ ਲੱਗਦੀ ਤੈਨੂੰ? ਤੂੰ ਬੜਾ ਗਹਿਰੀ ਸੰਧੂ ਆ। ਉਹ ਕਰ ਲਾ, ਮੈਂ ਵੀ ਤੇਰੇ ਵਿਆਹ ਦੇ ਲੱਡੂ ਦੇਖ ਲਾਂਗੀ। ਅਸੀਂ 4 ਦਿਨਾਂ ਬਾਅਦ ਵਿਆਹ ਹੈ ਮੇਰਾ। ਕਿਹਦੇ ਘਰੋਂ ਪੁੱਟੇ? ਤੇਰੇ ਭਰਾ ਦੀ ਸਾਲੀ ਹੈ? ਤੇਰੇ ਤੋਂ ਉਮੀਦ ਨਹੀਂ ਸੀ, ਤੂੰ ਤਾਂ ਬਹੁਤ ਲੋਇਲ ਨਿਕਲਿਆ ਸ਼ਿਵਜੀਤ ਸਿਆ। ਸੱਚੀ ਨਹੀਂ ਰੋਕੇਂਗੇ ਮੈਨੂੰ? ਪਾਗਲ ਹੈ ਤੂੰ, ਉਦੋਂ ਨਹੀਂ ਰੋਕਿਆ ਤਾਂ ਹੁਣ ਕੀ ਰੋਕੋਗੇ? ਫਾਲਤੂ ਗੱਲਾਂ ਨਹੀਂ ਸੋਚਣੀਆਂ, ਜੋ ਵੀ ਹੁੰਦਾ ਚੰਗੇ ਲਈ ਹੁੰਦਾ। ਦਿਲ ਨੂੰ ਤਸੱਲੀ ਦੇਣ ਨੇ ਦੁਨੀਆ 'ਚ ਇਸ ਤੋਂ ਵਧੀਆ ਲਾਈਨ ਨਹੀਂ ਬਣੀ। ਸਾਡੀ ਕਹਾਣੀ ਅਧੂਰੀ ਰਹਿ ਗਈ ਪਾਨੀ। ਕੋਈ ਨਹੀਂ, ਆਪਾਂ ਕਿਹੜਾ ਸਾਥ ਹੈ ਜਿਹੜਾ ਮੁਕਤ ਹੋ ਜਾਵੇ? ਫਿਰ ਟਕਰਾਂਗੇ ਕਿਸੇ ਹੋਰ ਜਨਮ 'ਚ, ਕਿਸੇ ਹੋਰ ਛੱਤ 'ਤੇ। ਹਾਂਜੀ, ਹੋਰ ਸਭ ਵਧੀਆ? ਵਧੀਆ। ਕਿਵੇਂ ਸੀ ਉਹ? ਠੀਕ ਸੀ। ਮਿਲ ਕੇ ਖੁਸ਼ ਹੋਈ? ਹਸਬੈਂਡ ਕਿਵੇਂ ਸੀ? ਨਹੀਂ ਗੱਲ ਕਰਨੀ? ਮੈਂ ਤੁਹਾਨੂੰ ਤੰਗ ਨਹੀਂ ਕਰਨਾ, ਮੈਂ ਤਾਂ ਪਹਿਲੇ ਵੀ ਮਸਾਂ ਹੀ ਕਦੇ ਫੋਨ ਕੀਤਾ, ਪਰ ਹੁਣ ਲੱਗਦਾ ਮੈਂ ਜਾਣ ਦਿਆਂ ਉਹਨੂੰ। ਪਲੀਜ਼ ਦੱਸੋ, ਠੀਕ ਹੈ ਉਹ? ਪਹਿਲੀ ਵਾਰੀ ਬਾਣੀ ਦੀਆਂ ਰਿਪੋਰਟਸ ਇੰਪਰੂਵਮੈਂਟ ਆਈ ਹੈ। ਬਹੁਤ ਵਧੀਆ ਗੱਲ ਹੈ ਕਿ ਉਹਨੇ ਹੁਣ ਰਿਕਵਰ ਕਰਨਾ ਸ਼ੁਰੂ ਕਰ ਦਿੱਤਾ, ਤੇ ਜੇ ਇਸੇ ਤਰ੍ਹਾਂ ਰਿਕਵਰੀ ਜਾਰੀ ਰਹੀ ਤਾਂ ਫਿਰ ਆਪਾਂ ਟ੍ਰਾਂਸਪਲਾਂਟ ਦਾ ਵੀ ਸੋਚ ਸਕਦੇ ਹਾਂ। ਹਾਂ, ਸਵੇਰੇ ਕਿਹੜੇ ਡਾਕਟਰ ਸਾਹਿਬ ਦੀ ਹੋਈ? ਕਿਉਂ ਲਟਕਾਇਆ ਹੋਇਆ ਪਾਪਾ? ਮੈਂ ਕਿਹੜਾ ਉਹਨੂੰ ਹਾਂ ਕੀਤੀ ਹੈ? ਬਹੁਤ ਮਿੰਨਤਾਂ ਕਰਦਾ ਸੀ ਅੱਜ ਵੀ, ਪਰ ਮੈਂ
सच दसा इस बार थोड़े करके ना नहीं की जे थोड़ी जी भी होर जिंदगी होंगी ना तो धीरे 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 पग रोल देनी सी गुरनाम से देखियो ए ठीक है ना हाँ इस रंग दी पग बन लोगे ना ज्यादा रेड तो नहीं है ठीक है शिव एक गल दसो कि तुसी कदी मेरे लिए फील कर सकते हो जो बानी नहीं करते हो थानू पता जे अज तुसी मेरे नाल गलत नहीं करोगे ना तो सारी उम्र गलत करोगे ते नाले वो जो डॉक्टर कह रहा ना कि कोई मिरेकल आ जिन्हें उन्हें हजे तक जिंदा रखे वो मिरेकल तुसी हो वो हजे भी किते ना किते इस उम्मीद से जिंदियां भी तुसी उहदे लई हैगे हो पर जे उहदी ए उम्मीद टुट गई ना मर चुकी वे मैं थोड़े लिए मरूंगी तो नहीं नाले मैंने तो बथेरे लग जाएंगे भी फिर तो जिन्ने मर्जी और जिस हाल च है वो थोनू नहीं अपनाऊंगी थोनू आप हक जताना पैना है इसलिए मेरे वालों बेफिक्र होके जाओ हाँ जी भाजी बैठ है हाँ जी हैगा कदों की बुकिंग है हमने दी है भाई की गड्डी हैगी है हाँ जी हैगी है भाई मैं नाली चलूंगा जी हैं फट के सूरज चढ़ते ना और उत्थे होगी तोते देखने नाल दी नाली चक दे कम चंगा तोते वाली की तो ना तोते वाला
ਕਬੂਤਰ ਵਾਲਾ ਚੱਕਦੇ ਫਿਰ ਕਬੂਤਰ ਜਾ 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 ਨਹੀਂ ਕਬੂਤਰ ਵਾਲਾ ਨਹੀਂ ਉਹ ਗਾਇਆ ਸੱਚ ਤੇਰੇ ਕਰਮਾ ਮਾਰੇ ਆਸ਼ਕ ਨੂੰ ਤੂੰ ਅੱਜ ਵੀ ਚੇਤੇ ਆਉਂਦੀ ਮੁੰਡੇ ਦੀ ਮਾਂ ਨੇ ਆਪਦੀ ਨੂੰਹ ਵਾਸਤੇ ਸਵੈਟਰ ਬਣਾਇਆ ਜੇ ਤੈਨੂੰ ਪਸੰਦ ਆ ਤਾਂ ਪਾ ਕੇ ਆ ਜੇ ਮੁੰਡਾ ਸਮਝ ਲੇਗਾ ਵੀ ਤੇਰੀ ਹਾਂ ਆ ਖੜ ਅਸੀਂ ਚੱਲੇ ਤੇਰਾ ਚੈ ਤੂੰ ਖੋਈ ਨਾ ਸਜਣਾ ਮੈਨੂੰ ਮਰੀ ਨੂੰ ਸੀਨੇ ਲਾ ਕੇ ਤੂੰ ਰੋਈ ਨਾ ਸਜਣਾ ਤੂੰ ਰੋਈ ਨਾ ਸਜਣਾ